اعوذ باللہ من الشیطان الرجیم بسم اللہ الرحمن الرحیم. معزز حاضرین و ناظرین السلام علیکم. میں جڑے مہمان سامنے آئے بیٹھے ہیں خاص طور تے انہاں دا بڑا مشکور ہاں. اے دوست بڑی دوروں مسافت طے کر کے تے انہاں مشاعرے دے وچ تشریف لے کے آندے نے. انہاں دی رونق پورے جگ دے اتے ویکھی جاندی ہے تے سنی جاندی. اج دا جڑا مشاعرہ ہے اے دے وچ وی بڑے خاص شاعر آئے بیٹھے نے. میں خاص طور تے محترم جناب حاجی محمد شفیع زخمی صاحب دا مشکور ہاں کہ اج ساڈے مشاعرے دے وچ تشریف لے کے آئے نے. محترم راوی دی پٹی دے بڑے وڈے شاعر نے. سرائکی جتھے بولی اور سنی جاندی ہے اے ہو نہیں سکدا کہ کوئی ایسا بندہ محترم جناب زخمی صاحب نو جاندا نہ ہو. انہوں نے اپنی شاعری دے نال ہر شخص دے دل دے اندر اپنا گھر کیتا ہوا. انہوں دے بہت سارے گاون بھی مقبول نے. انہوں دا گانا ساڈا سجنا تو دور ٹکانا کیڑا بندہ جس نہیں سنیا ہونا. گایا سارے ساڈے تاں خوہ تے ڈولا لگ دیاں گوارے دیاں پھلیاں. ہائے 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 ایسے ایسے سونے انہوں نے شیر گاون تے غزلاں لکھیاں. اللہ پاک دی رحمت اور برکت دے نال انہاں نوں گیتاں دا شہنشاہ آکھیا گیا. میرے بھائی محترم زخمی صاحب نوں ریڈیو پاکستان ملتان تو ایوارڈ دے نال وی نوازیا گیا. میں سمجھنا انہاں نوں تے ہر سویر ایک ایوارڈ دیونا چاہیدا. جے کوئی سفر ایسا نہ ہو سی کہ انہاں دے گاون تو بغیر وہ کٹنا آسان ہوئے. جدوں بھی کوئی آپس وچ کٹھے ہو کے تے کدھرے سفر تے ٹردے نے زخمی صاحب دی سی ڈی انہاں دے دل دے نال ہوندی ہے. محترم جناب گلفام صاحب نو تسی چنگی طرح جاندے ہو. موڑ آئے بیٹھے لاؤ اے چلے گئے سن. اے گلفام جی بھی ساڈے مشاعرے دی شان ہیں جی. اے لوکاں دے جس لے خط آندے نے ایس ایم ایس آندے نے فون آندے نے جناب گلفام صاحب واسطے اللہ جاندا ہے بھی ساڈا بھی دل موج پاؤندا. موڑ انہاں نوں بھجنے ہیں لبنے ہیں کہ آؤ جی. تے آ جڑا سیمنٹ دا گٹو رکھیا ہویا اے بھی بڑا وڈا انسان نے. کادے چ چھوٹا ہے فانے چ وڈا ہے. ہاں جی اے ساڈا جی جگنو اے پچھو بلدا. چلا جاؤ تے پچھو بلے گا. تے والیم پنج تہاڈی نظراں تو گزریا اسی محترم جناب ڈاکٹر شریف بھٹی صاحب دا. بھائی دنیا تے خبرے انہوں کتنی واری سندی یا ویندی اسی اللہ جاندا ہے. میرا جس ویلے بھی ٹائم لگدا ہے میں ضرور بھائی شریف بھٹی انہوں سننا. دل راضی ہو جاندا ہے تھکاوٹ دور ہو جاندی ہے. والیم 13 دے وچ تسی محترمہ سمرن شہزادی نو بھی ویکھیا تے سنیا اسی چنگی طرح. اللہ پاک نے انہاں نوں بھی بڑا سخن دیتا ہے. تے اج دے مشاعرے دے وچ جڑے دو گھوڑے بھجنے انہاں چوں ایک گھوڑا تے ایک گھوڑی. بالکل بالکل بالکل. اے نہ سمجھائے بھائی زنانی ہے تے گھوڑی ہے بھجدی بہو تیز. ہاں جی بالکل بالکل. ڈاکو نہیں بیٹھے اگلے دستے پہ راہ جی لوٹ لینا ہوں. تو میں محترم جناب شریف بھٹی صاحب نو اور محترمہ سرمن شرادی صاحب نو درخواست پیش کرنا کہ آج دے مشاعرے دا آغاز کرن. کیوں جی لوگ بڑے منتظر ہیں جی. آغاز تو بالے اگر تسی اجازت دیو تے زخمی صاحب دی شان دے وچ میں کو چھڑنا چاہنا. بسم اللہ جی میں تے نہ ملک چھڑ جائے نہ. میں گھر کدی نہیں چھڈیا ملک کدی چھڑنا. لو جی زخمی صاحب گھر کدی خرچہ بھی نہیں چھڈیا تہاڈی شان دے وچ لوکی پورا کر دے. نہیں نہیں لوکی کو کر دے ایک رکھیا. ہاں ایک ہی. بسم اللہ جی. روز محشر حساب ہو سن. اے دے تے کوئی شک. روز محشر حساب ہو سن فون نہ کرن والے خراب ہو سن. ہائے روز محشر حساب ہو سن فون نہ کرن والے خراب ہو سن
ਕੰਜੂਸ ਬੰਦਿਆਂ ਦੀ ਗਿਣਤੀ ਹੋ ਸੀ ਪਹਿਲੀ ਸਾਫੇ ਜਨਾਬ ਹੁਸੈਨ ਫੋਨ ਨਹੀਂ ਕਰਦੇ ਨੇ ਮੀਆਂ ਪਤਾ ਨਹੀਂ ਪਹਿਲਾਂ ਸਮੁੱਕਾ ਹੁੰਦਾ ਇੰਨਾ ਯਕੀਨ ਮਾਸ਼ਾਅੱਲਾ ਜੀ ਆਗਾਜ਼ ਹੀ ਸੋਹਣਾ ਹੋਇਆ ਮੈਂ ਮੋਹਤਰਮ ਜਨਾਬ ਸ਼ਰੀਫ ਭੱਟੀ ਸਾਹਿਬ ਨੂੰ ਦਰਖਾਸਤ ਪੇਸ਼ ਕਰਨਾ ਜੀ ਕਿ ਬਿਸਮਿਲਲਾ ਕਰਾਂ ਬਿਸਮਿਲਲਾ ਰਹਿਮਾਨ ਰਹੀਮ ਮੇਰੇ ਨਿਹਾਇਤ ਹੀ ਵਾਜਿਬ ਉਲ ਇਹਤਰਾਮ ਦੋਸਤੋ ਸਭ ਤੋਂ ਪਹਿਲਾਂ ਬੰਦਾ ਨਾਚੀਜ਼ ਡਾਕਟਰ ਸ਼ਰੀਫ ਭੱਟੀ ਤਰਫੋਂ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਮੈਂ ਮਮਨੂਨ ਹਾਂ ਥਰ ਪ੍ਰੋਟੈਕਸ਼ਨ ਦਾ ਉਹਨਾਂ ਦੇ ਨਾਲ ਸਾਮੀਨ ਦਾ ਖਾਸ ਤੌਰ ਇਫਤਖਾਰ ਠਾਕਰ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਪਹਿਲੇ ਤੁਹਾਡੇ ਤੱਕ ਪਹੁੰਚਾਇਆ ਮੇਰੀ ਆਵਾਜ਼ ਪਹੁੰਚਾਈ ਤੁਸੀਂ ਮੈਨੂੰ ਲਾਈਕ ਕੀਤਾ ਮੈਂ ਤੁਹਾਡੇ ਤੋਂ ਤਹਿ ਦਿਲ ਤੋਂ ਸ਼ੁਕਰ ਗੁਜ਼ਾਰ ਹਾਂ ਇੱਕ ਤੁਸੀਂ ਖੂਬਸੂਰਤ ਤਾੜੀ ਸੁਣਿਆ ਸੋ ਅਤੇ ਮੈਂ ਆਗਾਜ਼ ਕਰੇ ਸਾਂ ਮੇਰੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਦਰਮਿਆਨ ਹਾਜੀ ਸ਼ਫੀ ਜ਼ਖਮੀ ਸਾਹਿਬ ਬੈਠੇ ਨੇ ਗੁਲਫਾਮ ਸਾਹਿਬ ਨੇ ਔਰ ਮੁਲਕ ਦੇ ਨਾਮਵਰ ਸ਼ਖਸੀਅਤ ਇਫਤਖਾਰ ਠਾਕਰ ਸਾਹਿਬ ਉਹਨਾਂ ਤੋਂ ਇਜਾਜ਼ਤ ਮੰਗਦੇ ਹੋਏ ਮੈਂ ਲੋਹੜੇ ਤੋਂ ਆਗਾਜ਼ ਕਰੇ ਸਾਂ ਬਿਸਮਿਲਲਾ ਸ਼ਾਹ ਸ਼ਮਸ ਤਬਰੇਜ਼ ਦਾ ਵਾਸਤਾ ਹੈ ਹਜ਼ਰਤ ਅਲੀ ਦਾ ਨਾਂ ਹੈ ਜਿਹੜੀ ਤੈ ਮਹਬੂਬ ਤੇ ਭੇਜੀ ਹੈ ਉਸ ਹਰ ਇੱਕ ਵਹੀ ਦਾ ਨਾਂ ਹੈ ਜਿਹੜਾ ਹਰ ਦੇ ਦਰਦ ਵੰਡਦਾ ਹੈ ਉਸ ਖਾਲਿਕ ਵਲੀ ਦਾ ਨਾਂ ਹੀ ਰੱਖੇ ਲਾਜ ਸ਼ਰੀਫ ਦੀ ਤੂੰ ਮੌਲਾ ਤੈਨੂੰ ਪਾਕ ਨਬੀ ਦਾ ਨਾਂ ਹੈ ਤੁਸੀਂ ਇੰਨਾ ਸੋਹਣਾ ਕੀਤਾ ਵੀ ਦਿਲ ਕਰਦਾ ਵੀ ਆਹ ਹਾਰ ਜਿਹੜਾ ਨਾ ਜੀ ਇਹ ਤੁਹਾਡੇ ਗੱਲ ਦੀ ਰੌਣਕ ਹੋਵੇ ਲਾਲ ਹਾਰ ਲਾਲ ਹਾਰ ਇਹ ਲਾਲਾਂ ਦਾ ਸਦਕਾ ਨੇ ਕਿਆ ਬਾਤ ਕਿਆ ਬਾਤ ਕਿਆ ਬਾਤ ਇਹ ਜਦੋਂ ਸੁੱਕ ਜਾਵੇ ਗੁਲਕਾਂਦ ਬਣਾ ਲੈਣਾ ਡਾਕਟਰ ਸਾਹਿਬ ਇੱਕ ਡੋੜੇ ਦੀ ਫਰਮਾਇਸ਼ ਹੈ ਸਾਡੇ ਮੁਲਤਾਨ ਤੋਂ ਆਏ ਮਹਿਮਾਨ ਦੋਸਤ ਸੈਯਦ ਨਾਸਰ ਸ਼ਾਹ ਸਾਹਿਬ ਕਮਰ ਰਿਆਜ਼ ਖੋਖਰ ਸਾਹਿਬ ਮਹਿਮੂਦ ਸਾਹਿਬ ਔਰ ਮੀਆਂ ਸਾਜਿਦ ਭੱਟੀ ਸਾਹਿਬ ਇਨਸ਼ਾਅੱਲਾ ਮਜ਼ਾ ਅਸੀਂ ਮੇਰੇ ਲਫ਼ਜ਼ਾਂ ਤੇ ਥੋੜੇ ਜਿਹਾ ਤਵੱਜੋ ਕਰੋ ਬਿਸਮਿਲਲਾ ਜੀ ਅਸੀਂ ਵੀ ਮਸ਼ਹੂਰ ਹਾਂ ਜੀ ਜਨਾਬ ਸੱਚੀ ਗੱਲ ਪੁੱਛਦਾ ਹਾਂ ਤਾਂ ਪੁੱਤਰ ਕੋਲੋਂ ਦੀ ਲੱਗਦੀ ਹੈ ਢੇਰ ਪਿਆਰੀ ਸੱਚੀ ਗੱਲ ਪੁੱਛਦਾ ਤਾਂ ਪੁੱਤਰ ਕੋਲੋਂ ਦੀ ਲੱਗਦੀ ਏ ਢੇਰ ਪਿਆਰੀ ਇੰਜ ਲਾਡ ਪਿਆਰ ਕਰੇਂਦੀ ਏ ਭੁੱਲ ਵੈਂਦੀ ਏ ਖਲਕਤ ਸਾਰੀ ਕੋਈ ਦੁੱਖ ਨਾ ਵੇਖੋ ਜ਼ਿੰਦਗੀ ਵਿੱਚ ਮੰਗੇ ਰੋਜ਼ ਦੁਆ ਬੇਚਾਰੀ ਅਰਮਾਨ ਸ਼ਰੀਫ ਇਨ ਇਸ ਗੱਲ ਦੇ ਵਿੰਦੀ ਨਿਖੇੜੇ ਦਰਦਾਂ ਮਾਰੀ ਮਿਹਰਬਾਨੀ ਸਰ ਮੈਂ ਸਿਮਰਨ ਸਾਹਿਬਾਂ ਦੇ ਨਾਲ ਮੁਖਾਤਿਬ ਹੋ ਸਾਂ ਸਿਮਰਨ ਸਾਹਿਬਾ ਲਾਲ ਬੁਲੀਆਂ ਤੇ ਕਾਲਾ ਕੱਪੜਾ ਸਜਾ ਕੇ ਰੱਖਦਾ ਹੈ ਅਜੀਬ ਸ਼ੌਕ ਹੈ ਲਾਲ ਬੁਲੀਆਂ ਤੇ ਕਾਲਾ ਕੱਪੜਾ ਸਜਾ ਕੇ ਰੱਖਦਾ ਹੈ ਅਜੀਬ ਸ਼ੌਕ ਹੈ ਇਹ ਸੋਹਣੀ ਜ਼ੁਲਫਾਂ ਨੂੰ ਮੱਥੇ ਉੱਤੇ ਲਹਿਰਾ ਕੇ ਰੱਖਣਾ ਹੈ ਅਜੀਬ ਸ਼ੌਕ ਹੈ ਜਿਹੜੇ ਪਾਸੇ ਸ਼ਰੀਫ ਵੇਖੇ ਹਜ਼ਾਰ ਲਾਸ਼ਾਂ ਦੇ ਢੇਰ ਲੱਗਦੇ ਨੇ ਇਹ ਤੀਰ ਨੈਨਾ ਦੇ ਕਮਲੇ ਦਿਲ ਤੇ ਟਿਕਾ ਕੇ ਰੱਖਦਾ ਹੈ ਅਜੀਬ ਸ਼ੌਕ ਹੈ ਸ਼ਰੀਫ ਸਾਹਿਬ ਤੁਸਾਂ ਮਰਦਾਂ ਦੀ ਇਹ ਫਿਤਰਤ ਕਿਤੇ ਰੱਖਦੇ ਮੁਫਤ ਤਾਰੀਫ ਹੋ ਤੁਸਾਂ ਮਰਦਾਂ ਦੀ ਇਹ ਫਿਤਰਤ ਕਿਤੇ ਰੱਖਦੇ ਮੁਫਤ ਤਾਰੀਫ ਹੋ ਹਰ ਛੇਰ ਨੂੰ ਆਖਣਾ ਠਰ ਵੰਨਾ ਕਿਦੇ ਲਈ ਵੈਂਦੇ ਤਸ਼ਰੀਫ ਹੋ ਤੁਹਾਡੀ ਆਦਤ ਨਹੀਂ ਹੈ ਵੰਨ ਸਕਦੀ ਸ਼ਰੀਫ ਤੁਹਾਡੀ ਆਦਤ ਨਹੀਂ ਹੈ ਵੰਨ ਸਕਦੀ ਭਾਵੇਂ ਹੋ ਜਾਓ ਸੱਜਣ ਜ਼ਈਫ ਹੈ ਉਹ ਅੱਲਾ ਵਾਸਤੇ ਕਈ ਡੰਗ ਜੀਵਨ ਦੇ ਉਹ ਸਾਨੂੰ ਜੱਗ ਤੇ ਸੱਜਣ ਸ਼ਰੀਫ ਹੈ ਤੁਹਾਡੇ ਮੱਕਰ ਕੋਈ ਅੱਜ ਤਾਈ ਗਿਣ ਨਹੀਂ ਸਕਿਆ ਤੁਸਾਂ ਕਿਹੜੇ ਕਿਹੜੇ ਚੱਕਰ ਚਲਾਏ ਹਨ ਨਹੀਂ ਫਰਕ ਆਇਆ ਕੰਨ ਬੱਕਰੀ ਦੇ ਤੁਸਾਂ ਬੇੜ ਨੂੰ ਬਾਵੇਂ ਲਾਏ ਹਨ ਤੇ ਇੱਕ ਜੱਟ ਸਮਾਂ ਸ਼ਰੀਫ ਨਹੀਂ ਆਈ ਤੁਸਾਂ ਕਈ ਕਈ ਰੂਪ ਵਟਾਏ ਹਨ ਹੈਰਤ ਦੀ ਗੱਲ ਏ ਮਿੰਟ ਦੇ ਵਿੱਚ ਤੁਸਾਂ ਰੱਸੀ ਦੇ ਨਾਂਗ ਬਣਾਏ
ਨਾਗ ਬਣਾ ਲਵਣੇ ਜ਼ਰਾ ਸੋਚ ਤੇ ਸਹੀ ਹੈ ਵੀ ਫਾਨੇ ਰਸੀਆਂ ਦੇ ਨਾਗ ਬਣਾ ਲਵਣੇ ਜ਼ਰਾ ਸੋਚ ਤੇ ਸਹੀ ਹੈ ਵੀ ਫਾਨੇ ਗੁਰਸਾਰੇ ਸਿਮਰਨ ਜਾਣ ਦੀਏ ਨਾ ਵੇਖ ਮੇਰਾ ਬਚਪਨ ਨੇ ਮੈਨੂੰ ਵੇਖ ਕੇ ਦੁਨੀਆਂ ਠਰਦੀ ਏ ਮੈਨੂੰ ਵੇਖ ਕੇ ਦੁਨੀਆਂ ਠਰਦੀ ਏ ਮੈਨੂੰ ਲੋਕ ਸਡੇਂਦਾ ਚਾਹੁੰਦੇ ਮੇਰੀ ਜ਼ਾਤ ਤੇ ਅਸਲ ਸ਼ਰੀਫ ਨਹੀਂ ਆਉਂਦਾ ਤੂੰ ਮਨ ਭਾਵੇਂ ਨਾ ਮੰਨ ਸੌੜੇ ਪਜਾਮੇ ਤੇ ਨਿੱਕੀਆਂ ਕਮੀਜ਼ਾਂ ਮੁਸਲਿਮ ਦੀ ਧੀ ਦਾ ਕੋਈ ਲਿਬਾਸ ਇਵੇਂ ਯਕਦਮ ਕਿਉਂ ਘਬੜੀ ਗਏ ਹੋ ਸੁਣ ਸਾਡੀ ਵੀ ਨਿੱਕੀ ਜੀ ਅਰਜ਼ੀ ਕਿਉਂ ਯਕਦਮ ਕਬੜੀ ਗਏ ਹੋ ਸੁਣੋ ਸਾਡੀ ਵੀ ਨਿੱਕੀ ਜੀ ਅਰਜ਼ੀ ਇਹ ਤੇ ਜੜ ਦੇ ਕਾਣ ਪਵੀਂਦੇ ਨੇ ਤਾਂ ਕੱਪੜੇ ਹੁੰਦੇ ਨੇ ਫਰਜ਼ੀ ਸਾਡਾ ਕਤਨ ਸ਼ਰੀਫ ਹੈ ਸ਼ੌਕ ਵੀ ਨਹੀਂ ਬੇਈਮਾਨ ਕਰੇਂਦੇ ਨੇ ਮਰਜ਼ੀ ਉਸ ਆਪ ਕੋ ਸਿਮਰਨ ਸੀਨੀਆਂ ਹੈ ਡਿਜ਼ਾਇਨ ਬਣਾਈਂਦੇ ਨੇ ਦਰਜ਼ੀ ਇਹ ਦਰਜ਼ੀਆਂ ਨੂੰ ਫੱਦੋ ਮੀਆਂ ਉਹ ਪੁੱਠੇ ਪਾਸੇ ਜਾਂਦੇ ਪਏ ਕਤਲੋ ਗਾਰਤ ਲੜਾਈ ਦਾ ਮੂਜਬ ਹੈ ਔਰਤ ਤੇ ਇਤਨੀ ਮਹਿੰਗਾਈ ਦਾ ਮੂਜਬ ਹੈ ਔਰਤ ਬਹੁਤੀ ਟੈਨਸ਼ਨ ਨਹੀਂ ਹੁੰਦੀ ਕਤਲੋ ਗਾਰਤ ਲੜਾਈ ਦਾ ਮੂਜਬ ਹੈ ਔਰਤ ਤੇ ਇਤਨੀ ਮਹਿੰਗਾਈ ਦਾ ਮੂਜਬ ਹੈ ਔਰਤ ਜਿਹੜੀ ਭੁੱਖ ਤੂੰ ਦੁਨੀਆ ਪੇ ਮਰਦੀ ਸ਼ਰੀਫੇ ਸਾਰੀ ਤਬਾਹੀ ਦਾ ਮੂਜਬ ਹੈ ਸ਼ਰੀਫ ਸਾਹਿਬ ਔਰਤਾਂ ਦਾ ਬਿਲਕੁਲ ਇਹ ਦਸਤੂਰ ਨਹੀਂ ਹੁੰਦਾ ਔਰਤਾਂ ਅੱਗੋ ਮਜਬੂਰ ਆਦੀਆਂ ਕੀ ਹਨ ਕਿ ਜਿਹਦੇ ਨਾਲ ਲੱਗਣਾ ਉਹਦਾ ਹੋ ਕੇ ਮਰਨਾ ਔਰਤ ਦਾ ਇਹ ਦਸਤੂਰ ਏ ਜਿਹਦੇ ਨਾਲ ਲੱਗਣਾ ਉਹਦਾ ਹੋ ਕੇ ਮਰਨਾ ਔਰਤ ਦਾ ਇਹ ਦਸਤੂਰ ਏ ਦੁੱਖ ਦਰਦ ਨੂੰ ਸਮਝ ਨਸੀਬ ਆਪਣਾ ਸਹਿ ਵਹਿੰਦੀਆਂ ਹਨ ਮਜਬੂਰ ਏ ਸਹਿ ਵਹਿੰਦੀਆਂ ਹਨ ਮਜਬੂਰ ਏ ਇਨਸਾਫ਼ ਦੇ ਤੌਰ ਤੇ ਸਿਮਰਨ ਨੂੰ ਇਨਸਾਫ਼ ਦੇ ਤੌਰ ਤੇ ਸਿਮਰਨ ਨੂੰ ਇੱਕ ਗੱਲ ਦਾ ਦਰਦ ਜ਼ਰੂਰ ਏ ਉਹ ਤੁਸਾਂ ਮਰਦ ਕਹਿੰਦੇ ਆਖੇ ਤੇ ਛੱਡ ਵਹਿੰਦੇ ਬਾਜ ਕਸੂਰ ਸਿਮਰਨ ਜੀ ਅੱਲਾ ਮਾਫ ਕਰੇ ਜਿਹਦੇ ਵੇਦੀਆਂ ਹੋ ਤੁਹਾਡੇ ਤੀਰ ਨਿਗਾਹ ਦੇ ਜੰਮ ਵੈਂਦੇ ਨੇ ਅੱਲਾ ਮਾਫ ਕਰੇ ਜਿਹਦੇ ਵੇਦੀਆਂ ਹੋ ਤੁਹਾਡੇ ਤੀਰ ਨਿਗਾਹ ਦੇ ਜੰਮ ਵੈਂਦੇ ਨੇ ਤੁਹਾਨੂੰ ਵੇਖ ਲਵੇਨ ਤਾਂ ਨਾਲ ਤੁਹਾਡੇ ਪੈ ਹਾਜੀਆਂ ਨੂੰ ਵੀ ਕੰਮ ਵੈਂਦੇ ਨੇ ਸੱਚੀ ਪੁੱਛਦੀਆਂ ਹੋ ਧਿਆਨ ਕਰਿਆ ਸੱਚੀ ਪੁੱਛਦੀਆਂ ਹੋ ਤੁਸਾਂ ਔਰਤਾਂ ਦੇ ਅਸਾਂ ਮਰਦਾਂ ਨੂੰ ਲਈ ਗਮ ਵੈਂਦੇ ਨੇ ਕਈ ਸੜਕ ਤੇ ਬਹਿ ਕੇ ਪਨੀਆਂ ਲੈਂਦੇ ਨੇ ਕਈ ਗੋਲੀਆਂ ਖਾ ਕੇ ਸਮ ਲੈਂਦੇ ਬੱਟੀ ਸਾਹਿਬ ਨੂੰ ਨੰਬਰ ਦੇਣੇ ਚਾਹੀਦੇ ਨੇ ਜੀ ਨੰਬਰ ਦੇਣੇ ਚਾਹੀਦੇ ਨੇ ਛੱਡ ਦਿਓ ਬੱਟੀ ਸਾਹਿਬ ਆ ਮੇਰੇ ਕੋਲ 9 ਨੰਬਰ ਤੇ ਆਪਣਾ ਸਿਮਰਨ ਸਾਹਿਬ ਤੁਹਾਨੂੰ ਵੀ ਮੇਰੇ ਕੋਲ 6 ਨੰਬਰ ਹੀ ਨੇ ਠੀਕ ਹੈ ਦਾ ਤੁਹਾਨੂੰ ਤੇ ਦਾ ਤੁਹਾਨੂੰ ਮੈਂ ਕਹਿੰਦਾ ਜੀ ਮੁਕਾਬਲਾ ਸਖਤ ਤੇ ਬਰਾਬਰ ਦਾ ਚਾਰ ਨੂੰ ਤਾਂ 50 ਦੇ ਇਹਨਾਂ ਨੂੰ 10 ਦਾ ਦਿੱਤੀ ਹੁਣ ਮੈਂ ਸ਼ਰੀਫ ਸਾਹਿਬ ਚੱਲ ਐਡੇ ਹੀ ਹਾਜੀ ਨਾ ਬਣੋ ਆਪਣੀ ਕੱਛ ਚ ਬਹਿ ਦੀ ਹੱਥ ਚ ਤੁਸੀਂ ਕਿਹੜੇ ਮਰਦ ਸਹੀ ਹੋ ਹਰ ਨਾਲ ਸਲਾਮ ਦੁਆ ਤੁਹਾਡੀ ਜਾ ਜਾ ਤੇ ਕਰਦੇ ਜੀਓ ਗੱਲੀ ਸੱਚੀ ਗੱਲ ਸੁਣ ਕੇ ਤੁਸਾਂ ਮਰਦਾਂ ਨੂੰ ਤੁਸਾਂ ਵਹਿੰਦੇ ਚੰਨ ਕਵੜੀ ਹੋ ਕੂੜੇ ਹੋ ਕੇ ਕੂੜੇ ਨਹੀਂ ਹੁੰਦੇ ਤੁਸਾਂ ਮਰਦ ਤਾਂ 420 ਹੋ ਤੁਸਾਂ ਮਰਦ ਤਾਂ 420 ਹੋ 420 ਤੁਸਾਂ ਨਿੰਦਰ ਦੀ ਗੋਲੀਆਂ ਘਰਦਿਆਂ ਨੂੰ ਰਾਤੀ ਹੱਥਾਂ ਨਾਲ ਆਪ ਖਵਾਈਂਦੀ ਹੋ ਤੁਸਾਂ ਨੇਂਦਰ ਦੀ ਗੋਲੀਆਂ ਘਰਦਿਆਂ ਨੂੰ ਰਾਤੀ ਹੱਥਾਂ ਨਾਲ ਆਪ ਖਵਾਈਂਦੀਆਂ ਹੋ ਦੇ ਹੁੰਦਿਆਂ 5-7 ਹੰਝੂ ਸੱਟ ਕੇ ਮਜ਼ਲੂਮ ਵੀ ਖੁਦ ਬਣ ਵੈਂਦੀਆਂ ਹੋ ਤੇ ਅਸਾਂ ਕਮਲਿਆਂ ਰਮਲਿਆਂ ਮਰਦਾਂ ਨੂੰ ਤੁਸਾਂ ਅੰਗਲ ਤੇ ਯਾਰ ਨਚੈਂਦੀਆਂ ਹੋ ਕਿਹੜਾ ਜੁਰਮ ਸਾਥੋਂ ਹੋਇਆ ਹੈ ਕਿਉਂ ਰਾਹ ਸਾਡਾ ਸਿਮਰਨ ਲੈਂਦੀਆਂ ਗੱਲ ਪਤੇ ਦੀ ਹੈ ਪਰ ਸੋਚੀ ਸਹੀ ਸਾਨੂੰ ਕਹੇ ਗੁਰ ਸਮਝਾਣ ਸ਼ਰੀਫ ਸਾਹਿਬ ਤੁਸੀਂ ਆਖਾ ਨਾ ਨੀਂਦਰਾਂ ਦੀਆਂ ਗੋਲੀਆਂ ਖਵਾ ਦਿੱਤੀ ਮੈਨੂੰ ਲੱਗਦਾ ਕੋਈ ਹਾਦਸਾ ਹੋ ਗਿਆ ਗੱਲ ਪਤੇ ਦੀ ਹੈ ਪਰ ਸੋਚੀ
اللہ دی قسم گل پتے دی ہے پر سوچی سہی سانو کہ گور سمجھائیں ساڈے سمرن بھوچن کہ لائیں ساڈے کہ وال کٹائے ہیں اسا عورتاں دی مجبوریاں تو اسا عورتاں دی مجبوریاں تو تسا کل تک فائدے چاہن او اج حاجی بن کے آ دیو اے نہ شوق تو گھنگرو گنگرو پائن نت میک اپ کر کے کرو ساڈے ذہن خراب ہے روز گلاب مرد شریف نہیں مانے سمرن ہور حساب ہے اسا رج گئے تواڈے پیارا تگا دھوتو یا سجن جواب شریف صاحب انکار تے انکار ہی صحیح میں نہیں ہے کہ تسا اتنے ظالم مرد ہو پے سانو ہنج وی سٹن نہیں دیندے او تسا اتنے ظالم مرد ہو پے سانو ہنج وی سٹن نہیں دیندے سڑے دکھ دی راہ وی پلکاں چو وس لگدے ہیں جھٹن نہیں دیندے 24 گھنٹے دا تے رن دیو او 24 گھنٹے دا تے رن دیو کہ پاسے لگن نہیں دیندے ڈنگ عورتاں کلیاں کٹ لونا تسا مرد جو کٹن نہیں دیندے میاں ساجد صاحب او کی آئی جیڑا ہن ملیا اے اس تو چار آنے وعدے او کی آئی جیڑا ہن ملیا اے اس تو چار آنے وعدے ایتا اٹے چو وال کڈیندا ہے لیندا نکی جی گل تو پھد دے تے سچائی میں ہوندا معافی میں منگدا جو نفرت دی پے نہیں کردے مجبور تے ظلم کریندا ہے دے عقل دی مگ گئی حد دے کوئی بندہ پوچھن والا تا ہے کوئی نہ تسا کے ودے مرد کریندے ہو تانوں کوئی بندہ پوچھن والا تا ہے کوئی نہ تسا کے ودے مرد کریندے ہو او کئی لوڑ ایک کلف لماون دی کہ او 150 روز بھریندے ہو تہاڈا مقصد سمرن سمجھ گئی ہے تہاڈا مقصد سمرن سمجھ گئی ہے تسا چھوریاں صرف تڑیندے ہو اور گھر جتنی سونی بیوی ہووے منہ باہر ضرور مرد اج تے سمرن گلاں سچیاں کردی پئی ہے پر بشتی ساڈی شریف صاحب ایک تھوڑا جا جواب دیوے کہ گلاں اوٹ پٹانگ کریندے ہو اج سونا سامل ٹھیک تا ہو سجن طریق تے ہو اور ساڈی ذات تو سمرن تھک پے ہو ساڈی ذات تو سمرن تھک پے ہو یا اکے ہوئے سجن شریک دے ہو الٹے راہ آپ وکھا لونے تسا مرد پیچھے کیوں چیک دے ہو ویکھ لو سہی ہن بہو اگا تے پڑ گئے اچھا اسی مرد کوئی نہیں ہو اسی تے مشیناں ہو اوناں نال گل کر اے تا اسی تے ذلیل ہو گئے سنے سمرن نہیں سہی سنیا سی مت تسا مرد پیچھے کیوں چیخ اسی بھی اپنا وکیل کیتا ہے پیا جان کے کھکھر نو ہاتھ لینا ہے اے ویکھ لے وت پشتاوے نا نہیں نہیں جاگیا تہاڈے تریا پیسے ہے جاگیا پیا جان کے کھکھر نو ہاتھ لینا ہے اے ویکھ لے وت پشتاوے نا دمی اے نہ ہووے سمرن جی میں سڈ مارا تو آویں نا تے ہنے سوچ سمجھ کے فیصلہ کر ذمے قطن شریف دے لاویں نا سائے پیار اچ گسے گبے ہوندے ہن جیڑا درد او وی کر لاویں نا دلفان صاحب جی کی گل پر ہو سکدی اوئے میں کہ پتہ نہیں سدیا سو نہیں دلفان صاحب شریف صاحب ذرا سنیا ہے
ਮੁੱਢੂ ਲਾ ਦੇ ਅੰਦਰ ਦੇ ਖੋਟੇ ਹਾਏ ਤੁਸੀਂ ਸੋਹਣਿਆ ਨੀਅਤ ਵਟਾਈ ਨਹੀਂ ਮੁੱਢੂ ਲਾ ਦੇ ਅੰਦਰ ਦੇ ਖੋਟੇ ਹਾਏ ਤੁਸੀਂ ਸੋਹਣਿਆ ਨੀਅਤ ਵਟਾਈ ਨਹੀਂ ਤਾਈ ਕੂੜ ਦੀ ਮੁੰਦਰੀ ਅੱਜ ਤੋੜੀ ਤੁਸੀਂ ਆਪਣੇ ਹੱਥ ਵਿੱਚ ਲਾਈ ਨਹੀਂ ਤੁਹਾਨੂੰ ਅੱਜ ਤਾਈ ਸੋਹਣੇ ਸਿੱਕੇ ਦੀ ਤੁਹਾਨੂੰ ਅੱਜ ਤਾਈ ਸੋਹਣੇ ਸਿੱਕੇ ਦੀ ਪਹਿਚਾਣ ਵੀ ਕਮਲਿਆ ਆਈ ਨੀ ਉਹ ਅੰਨਿਆਂ ਦੇ ਸ਼ਹਿਰ ਚ ਸ਼ੀਸ਼ੇ ਵਿੱਚ ਐਡੀ ਸਿਮਰਨ ਕਮਲੀ ਕਾਈ ਨਹੀਂ ਬੇਹਤਰ ਸਿਮਰਨ ਚੁੱਪ ਕਰ ਵੰਜ ਮੇਰਾ ਕਰ ਨਹੀਂ ਮੀਟਰ ਸ਼ਾਟ ਏ ਕੱਪੜੇ ਧੋਵਣ ਦਾ ਡੰਡਾ ਫੱਦੋ ਭਾਈ ਜੀ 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 ਤਾਬੇਦਾਰ ਸਿੰਘ ਹੇਈ ਬੇਹਤਰ ਸਿਮਰਨ ਚੁੱਪ ਕਰ ਵੰਜ ਮੇਰਾ ਕਰ ਨਹੀਂ ਮੀਟਰ ਸ਼ਾਟ ਏ ਮੇਰੇ ਨਾਲ ਅੱਜ ਕਿਲ ਬੇਰੁਖੀਆਂ ਦਾ ਤੈਂ ਕੀਤਾ ਹੋਇਆ ਕੰਮ ਸਟਾਰਟ ਏ ਤੇ ਤੇਰੇ ਅੱਖ ਦੇ ਸਿਰਫ ਇਸ਼ਾਰੇ ਤੇ ਮੈਂ ਛੋੜ ਆਇਆ ਘਰ ਘਾਟੇ ਤੂੰ ਕੰਡ ਪਿਛੂਆ ਦੈ ਬੰਦਿਆਂ ਨੂੰ ਮੇਰੀ ਨਾਲ ਸ਼ਰੀਫ ਬਾਈ ਕਾਟ ਮੇਰਾ ਇਹ ਦੌੜਾ ਕਾਵਿ ਸਾਹਿਬ ਉਹਨਾਂ ਦੀ ਨਜ਼ਰ ਸਾਡੇ ਦੂਰ ਤੂੰ ਆਏ ਮਹਿਮਾਨ ਸਰਗੋ ਦੇ ਤੂੰ ਤਸ਼ਰੀਫ ਲੈਣ ਬਹੁਤ ਅੱਛੇ ਸ਼ਾਇਰ ਵੀ ਹਨ ਕਿ ਸ਼ਰੀ ਮਿਹਰਬਾਨੀ ਮੈਂ ਗੱਡੀ ਚੜਾ ਆਈ ਹਾਂ ਸ਼ਰੀ ਸਾਹਿਬ ਭਾਵੇਂ ਜਿਤਨੇ ਜ਼ੁਲਮ ਕਰੇਂਦਾ ਹੈ ਮਨ ਭਾਵਨਾ ਵੱਤ ਵੀ ਬਾਂਧਾ ਹੈ ਭਾਵੇਂ ਜਿਤਨੇ ਜ਼ੁਲਮ ਕਰੇਂਦਾ ਹੈ ਮਨ ਭਾਵਨਾ ਵੱਤ ਵੀ ਬਾਂਧਾ ਹੈ ਏਡਾ ਹੈ ਕੰਜੂਸ ਕਈ ਸਿਰਿਆਂ ਦਾ ਮੇਰੇ ਖਾਬ ਵਿੱਚ ਉਹ ਖਾਂਦਾ ਹੈ ਦੱਸਾਂ ਕਿ ਸਿਮਰਨ ਇਹਦੀ ਆਦਤ ਹੈ ਦੱਸਾਂ ਕਿ ਸਿਮਰਨ ਇਹਦੀ ਆਦਤ ਹੈ ਮੂੰਹ ਫੇਰ ਕੇ ਕੰਡ ਕਰ ਬਾਂਧਾ ਹੈ ਔਖੀ ਅੱਜ ਤੁਹਾਡੇ ਰੱਜ ਕੇ ਵੇਖਿਆ ਹੀ ਨਹੀਂ ਛੜਾ ਫੂਨ ਤੇ ਰਾਬ ਤਾਰਾਂ ਨੇ ਸਿਮਰਨ ਜੀ ਛੜਾ ਫੋਨ ਤੇ ਰਾਜ਼ੀ ਰੱਖਣਾ ਨੇ ਜਾਂ ਮੁਲਾਕਾਤ ਵੀ ਸਜਣ ਕਰੇ ਸੋ ਆਹਾ ਛੜਾ ਫੋਨ ਤੇ ਰਾਜ਼ੀ ਰੱਖਣਾ ਨੇ ਜਾਂ ਮੁਲਾਕਾਤ ਵੀ ਸਜਣ ਕਰੇ ਸੋ ਪਾਬੰਦੀਆਂ ਹਨ ਤਾਂ ਹੀ ਪੁੱਛਦੇ ਹੈ ਕਦੀ ਮਿਲਣ ਦਾ ਟਾਈਮ ਕੱਢੇ ਸੋ ਹਾਏ ਸਾਨੂੰ ਨਿਤ ਨਿਤ ਲਾਰੇ ਲਾਈ ਰੱਖ ਸੋ ਜਾਂ ਆਸ ਸ਼ਰੀਫ ਪੁਜੇ ਸੋ ਸਿੱਖ ਕਦਣ ਦੀ ਦਿਲ ਵਿੱਚ ਰਹਿੰਦੀ ਏ ਕਦਾ ਪਤਲੇ ਹੋਠ ਚੁਵੇ ਸੋ ਮੈਨੂੰ ਏਡਾ ਕਮਜ਼ੋਰ ਤੈ ਜਾਤਾ ਹੈ ਤੇਰੇ ਰਾਤੇ ਅਜਣ ਵੀ ਆਬਾਸਾਂ ਮੈਂ ਮੈਨੂੰ ਏਡਾ ਕਮਜ਼ੋਰ ਤੈ ਜਾਤਾ ਹੈ ਤੇਰੇ ਰਾਤੇ ਅਜਣ ਵੀ ਆਬਾਸਾਂ ਇੱਕ ਵਾਰ ਜੋ ਭੁੱਲੀਆਂ ਸੋਚ ਲਿਆਈ ਧੋਖਾ ਰੋਜ਼ ਮੈਂ ਸੰਗ ਦੀ ਲਿਖਾ ਬਾਸਾਂ ਗੱਲ ਸਿਮਰਨ ਦੀ ਕੰਨ ਖੋਲ ਕੇ ਸੁਣ ਗੱਲ ਸਿਮਰਨ ਦੀ ਕੰਨ ਖੋਲ ਕੇ ਸੁਣ ਤੇਰੀ ਅੱਜ ਨਾ ਯਾਦ ਭੁਲਾ ਬਾਸਾਂ ਉਹ ਤੂੰ ਏਡਾ ਹੀ ਹੁਸਨ ਦਾ ਯੂਸਫ ਨਹੀਂ ਤੇਰੀ ਝਲਕ ਤੇ ਹੱਥ ਕਟਵਾ ਬਾਸਾਂ ਸਿਮਰਨ ਜੀ ਕਿੰਨੇ ਹੋ ਗਏ 108 ਸਿਮਰਨ ਜੀ ਤੈਨੂੰ ਕੀ ਪਤਾ ਹਿਜਰ ਕੇ ਸ਼ਾਇ ਹੁੰਦਾ ਤੇਰੇ ਨਾਲ ਜੂ ਅੱਜ ਤਾਈ ਹੋਈ ਨਹੀਂ ਹਾਏ ਹਾਏ ਤੈਨੂੰ ਕੀ ਪਤਾ ਹਿਜਰ ਕੇ ਸ਼ਾਇ ਹੁੰਦਾ ਤੇਰੇ ਨਾਲ ਜੂ ਅੱਜ ਤਾਈ ਹੋਈ ਨਹੀਂ ਉਹ ਮੇਰੇ ਉਜੜੇ ਹਾਲ ਤੇ ਬੇਤਰਸਾ ਕੱਖ ਜਿਤਨਾ ਤਰਸ ਕੀਤੋ ਹੀ ਨਹੀਂ ਤੇ ਤੇਰੇ ਬਾਅਦ ਸ਼ਰੀਫ ਦਾ ਕੌਣ ਸਹਾਰਾ ਹੈ ਛੜਾ ਇਤਨਾ ਹੀ ਚੰਨ ਸੁਚਿਓ ਹੀ ਨਹੀਂ ਉਹ ਜਾਂਦੇ ਮਗਰ ਮੈਨੂੰ ਠੁਕਰਾਇਆ ਹੈ ਹੀ ਉਹ ਵੀ ਹੁਸਨ ਦਾ ਯੂਸਫ ਕੋਈ ਨਹੀਂ ਵਾਹ ਬੱਟੀ ਸਾਹਿਬ ਵਾਹ ਬੱਟੀ ਸਾਹਿਬ ਕਿਆ ਬਾਤ ਹੈ ਉਹਨਾਂ ਨੂੰ ਗੱਲ ਕਰ ਰਹੇ ਹੋ ਡਾਇਰੈਕਟ ਤੁਸੀਂ ਮੈਨੂੰ ਹੀ ਕਹਿ ਲਓ ਐ ਕਰੋ ਸੱਚੀ ਗੱਲ ਸੁਣ ਕੇ ਤੁਸਾਂ ਮਰਦਾਂ ਨੂੰ ਪਤਾ ਕਿਉਂ ਹੋ ਵੈਂਦਾ ਤਾਪ ਏ ਸੱਚੀ ਗੱਲ ਸੁਣ ਕੇ ਤੁਸਾਂ ਮਰਦਾਂ ਨੂੰ ਪਤਾ ਕਿਉਂ ਹੋ ਵੈਂਦਾ ਤਾਪ ਏ ਅਸਾਂ ਔਰਤਾਂ ਨਾਲੋਂ ਮਕਰਾਂ ਵਿੱਚ ਤੁਸਾਂ ਮਰਦਾਂ ਕੀਤਾ ਟਾਪ ਏ ਉਕਾ ਅੱਜ ਕੱਲ ਸਿਮਰਨ ਸਾਂਗਿਆਂ ਦੀ ਉਕਾ ਅੱਜ ਕੱਲ ਸਿਮਰਨ ਸਾਂਗਿਆਂ ਦੀ ਤੁਹਾਨੂੰ ਭੁੱਲ ਗਈ ਸੱਜਣ ਸਿਆਪ ਏ ਉਹਨੂੰ ਹਰ ਕੋਈ ਉਹ ਜਿਹਾ ਲੱਗਦਾ ਹੈ ਬੰਦਾ ਜੀ ਉਹ ਜਿਹਾ ਹੁੰਦਾ ਆਪ ਏ ਜਿਹੜਾ ਯਾਰ ਦਾ ਮਤਲਬ ਨਾ ਜਾਣੇ ਉਹਨੂੰ ਯਾਰ ਬਣਾਵਣਾ ਜੁਰਮ ਏ ਜਿਹੜਾ ਪੱਥਰ ਦਿਲ ਇਨਸਾਨ ਹੋਵੇ ਉਹਨੂੰ ਦਰਦ ਸੁਣਾਵਣਾ ਜੁਰਮ ਏ ਜਿਹਦੀ ਅੱਖ ਚ ਦੀਦ ਵੀ ਨਾ ਹੋਵੇ ਉਹਨੂੰ ਰੋਡ ਖਿਲਾਵਣਾ ਜੁਰਮ ਏ ਜਿਹੜਾ ਘਟੀਆ ਸੋਚ ਸ਼ਰੀਫ ਰੱਖੇ ਉਹਨੂੰ ਗੱਲ ਨਾਲ ਲਾਵਣਾ ਜੁਰਮ ਠੀਕ ਏ ਵਾਹ ਜੀ ਵਾਹ ਬੱਟੀ ਸਾਹਿਬ ਕੀ ਬਾਤ ਬੱਟੀ ਸਾਹਿਬ ਮੁੱਕ ਗਈ
ਮੈਂ ਤਾਂ ਤੇਰੇ ਨਾਲ ਹੁਣ ਬੋਲਣਾ ਹੀ ਨਹੀਂ, ਭਾਵੇਂ ਜਿਤਨਾ ਦਿਲ ਮਜਬੂਰ ਕੀਤਾ ਤੇਰੇ ਦਰ ਤੇ ਆਉਣਾ ਹੀ ਕੋਈ ਨਹੀਂ। ਆਮੀਨ। ਭਾਵੇਂ ਜਿਤਨਾ ਦਿਲ ਮਜਬੂਰ ਕੀਤਾ ਤੇਰੇ ਦਰ ਤੇ ਆਉਣਾ ਹੀ ਕੋਈ ਨਹੀਂ, ਅੱਗੇ ਸਹਿ ਸਿਮਰਨ ਅਜ਼ਮਾਇਆ ਤੈਨੂੰ ਹੋਰ ਅਜ਼ਮਾਉਣਾ ਹੀ ਕੋਈ ਨਹੀਂ। ਜਿੱਥੇ ਟੱਕਰ ਪਿਓ ਭਾਵੇਂ ਆਪ ਸੁਣੇ ਸੇ, ਜਿੱਥੇ ਟੱਕਰ ਪਿਓ ਭਾਵੇਂ ਆਪ ਸੁਣੇ ਸੇ, ਤੇਰਾ ਹਾਲ ਬਣਾਵਣਾ ਕੋਈ ਨਹੀਂ, ਅੱਖੀ ਅੱਖੀ ਤੂੰ ਪੁੱਛ ਹਾਲਾਤ ਲੈ ਸਨ, ਤੈਨੂੰ ਸੱਜਣ ਬੁਲਾਵਣਾ ਹੀ ਕੋਈ ਨਹੀਂ। ਮੈਂ ਪੁੱਛਦਾ ਹੀ ਨਹੀਂ ਮੇਰੇ ਕੋਲ ਸੱਜਣ ਤੁਸੀਂ ਆਸੋ ਜਾਂ ਨਾ ਆਸੋ, ਤੁਹਾਨੂੰ ਕਦਰ ਸ਼ਰੀਫ ਦੀ ਵੱਤ ਪੋਸੀ ਜਦਾ ਗੈਰ ਤੂੰ ਹੱਥ ਜਲ ਵਸੋ, ਤੇ ਮੇਰਾ ਵਾਅਦਾ ਹੈ ਕੈਨਾਤ ਦੇ ਵਿੱਚ ਨਾ ਟੁਰਨ ਦੇ ਦਿਲ ਭਰ ਰਸੋ, ਮੈਨੂੰ ਸਬਰ ਦਾ ਅਜਰ ਖੁਦਾ ਦੇ ਸੀ ਤੁਸਾਂ ਆਪਣੀ ਨੀਅਤ ਚ। ਚਲੋ ਇਸ ਗੱਲ ਤੇ ਆ ਜਾਂਦੇ ਹਾਂ, ਜੇ ਤੁਸੀਂ ਇਸ ਗੱਲ ਤੇ ਰਾਜ਼ੀ ਹੋ ਤੇ ਇਸ ਗੱਲ ਤੇ ਆ ਜਾਂਦੇ ਹਾਂ ਦਾਨੀ ਸਾਹਿਬ, ਕਿ ਹਿੱਕਾ ਤਸਵੀਰ ਕੋਲ ਮੇਰੇ ਬਚਪਨ ਦੀ ਮਜਬੂਰੀ ਹੈ ਦੇਵਣੀ ਕਾਲੀ। ਹਿੱਕਾ ਤਸਵੀਰ ਕੋਲ ਮੇਰੇ ਬਚਪਨ ਦੀ ਮਜਬੂਰੀ ਹੈ ਦੇਵਣੀ ਕਾਈ ਨੀ, ਮੈਨੂੰ ਕਸਮ ਹੈ ਯਾਰ ਜਵਾਨੀ ਦੀ, ਦੂਜੀ ਅੱਜ ਤੋੜੀ ਮੈਂ ਬਣਵਾਈ ਨਹੀਂ, ਤੇਰੀ ਜ਼ਾਤ ਸਿਵਾ ਕੇ ਹੋਰ ਬਸ਼ਰ ਨੂੰ, ਤੇਰੀ ਜ਼ਾਤ ਸਿਵਾ ਕੇ ਹੋਰ ਬਸ਼ਰ ਨੂੰ ਮੈਂ ਸੱਜਣ ਸ਼ਰੀਫ ਵਿਖਾਈ ਨੀ, ਤਸਵੀਰ ਘਰਦਿਆਂ ਵੇਖੀ ਹੋਈ ਤੇ ਸੋਚਦਾ ਪਿਆਰੀ ਹਾਈ ਨਾਈ। ਬਹਾਨਾ ਪੀਰ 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 ਨਾਸਿਰ ਜਾ ਸਾਹਿਬ ਘਰ ਤੋਂ ਡਰਦੀ ਫੈਸਲਾ ਸਿੰਘ ਕਿ 5 ਸਾਲ ਦੇ ਵਿੱਚ ਛੜੀ ਨਫ਼ਰਤ ਦੀ ਉਹ ਤਰੋੜ ਜ਼ੰਜੀਰ ਨਹੀਂ ਸਜਿਆ। ਪੰਜ ਸਾਲ ਦੇ ਵਿੱਚ ਛੜੀ ਨਫ਼ਰਤ ਦੀ ਉਹ ਤਰੋੜ ਜ਼ੰਜੀਰ ਨਹੀਂ ਸਗਿਆ, ਬਸ ਮੂੰਹ ਤੇ ਹਾਂ ਹੂੰ ਕਰ ਲੈਂਦਾ ਬਣ ਕਾਇਮ ਜ਼ਮੀਰ ਨਹੀਂ ਸਗਿਆ, ਤੇ ਕਈ ਵਾਰ ਮੈਂ ਉਸ ਦੀ ਮਿਹਨਤ ਕੀਤੀ ਬੁੱਲ ਗੈਰ ਅਖੀਰ ਨਹੀਂ ਸਗਿਆ, ਓਏ ਉਸ ਕਦਨ ਸ਼ਰੀਫ ਏ ਦਿਲ ਦਿਵਣਾ ਜਿਹੜਾ ਦੇ ਤਸਵੀਰ ਨਹੀਂ ਸਗਿਆ। ਲੋਕਾਂ ਈਦ ਕੀਤੀ ਮੈਂ ਉਜੜੀ ਦੀ ਹੱਟੀ ਦੀਦ ਨਾ ਤੇਰੀਆਂ ਰਾਹ ਤੂੰ, ਸਿਮਰਨ ਨੂੰ ਚੈਨ ਨੀ ਝੱਟ ਆਇਆ, ਉਹ ਸਿਮਰਨ ਨੂੰ ਚੈਨ ਨੀ ਝੱਟ ਆਇਆ, ਇਹ ਗੱਲ ਨਹੀਂ ਲਾਂਦੀ ਹਾਂ ਤੂੰ, ਤੇਰਾ ਛੇਕੜੀ ਰਾਤ ਰੁਸ ਕੇ ਚਾ ਲਵਣਾ, ਫਿਰ ਮੈਂ ਮਜਬੂਰ ਦੀ ਬਾਂਹ ਤੂੰ। ਕਈ ਈਦ ਤੇ ਵਾਅਦਾ ਆਵਣ ਦਾ ਕੋਈ ਦਸਤੇ ਸਜਣ ਨਿਭਾਏ, ਕਈ ਈਦ ਤੇ ਵਾਅਦਾ ਆਵਣ ਦਾ ਕੋਈ ਦਸਤੇ ਸਜਣ ਨਿਭਾਏ, ਉਹ ਤੇਰੀ ਕਈ ਵਾਰੀ ਮੈਂ ਮਿਹਨਤ ਕੀਤੀ ਕਦੀ ਤਰਸ ਜਨਾਬ ਨੂੰ ਆਏ ਕਦੀ ਵੀ ਨਹੀਂ, ਮਜਬੂਰ ਸ਼ਰੀਫ ਦੇ ਸਾੜਨ ਕਾਣ ਤੈਂ ਗੈਰ ਨੂੰ ਘਰ ਸੜਵਾਏ, ਉਹ ਹਰ ਈਦ ਤੇ ਕਲਿਆ ਰੋਵਣ ਦਾ ਭਲਾ ਮੈਂ ਬੰਦੇ ਠੇਕ ਹੀ ਜਾਇਆ ਹੈ। ਅਸੀਂ ਐਸ ਈਦ ਤੇ ਚੂੜੀਆਂ ਲਾ ਲੈਣੀਆਂ, ਮੰਗੀ ਜਵਾਈਆ ਮੁੰਦਰੀ ਇਹੀ ਅੱਗਾਂ ਪਾਏ ਨਾ ਪਾਏ ਤੇਰੀ ਮਰਜ਼ੀ। ਤੇਰੀ ਜ਼ਾਤ ਤੇ ਵੇਖ ਸ਼ਰੀਫ ਗਿਆ ਸਾਨੂੰ ਲਾਰੇ ਲਾਏ ਤੇਰੀ ਮਰਜ਼ੀ, ਸਾਡੀ ਮੁੰਦਰੀ ਤੇਰੇ ਹੱਥ ਹੋਵੇ ਘਰ ਗੈਰ ਸਡਾਏ ਤੇਰੀ ਮਰਜ਼ੀ। ਜੀ ਸਿਮਰਨ ਜੀ, ਕਿ ਤੇਰੇ ਨਾਲ ਸ਼ਰੀਫ ਜੇ ਪਿਆਰ ਨਾ ਹੁੰਦਾ ਤੇਰੀ ਮੁੰਦਰੀ ਪਾਵਣੀ ਕਈ ਹਾ, ਤੇਰੇ ਨਾਲ ਸ਼ਰੀਫ ਜੇ ਪਿਆਰ ਨਾ ਹੁੰਦਾ ਤੇਰੀ ਮੁੰਦਰੀ ਪਾਵਣੀ ਕਈ ਹਾ, ਵਤ ਪਾ ਕੇ ਮੁੰਦਰੀ ਸਖੀਆਂ ਨੂੰ ਮੈਂ ਸੱਜਣ ਵਿਖਾਵਣੀ ਕਈ ਹਾ। ਸਹੀ ਜਰਾ ਸੋਚ ਤੇ ਸਹੀ, ਮੈਂ ਸਿਰ ਆਪਣੇ ਬਦਨਾਮੀ ਚਾਵਣੀ ਕਈ ਹਾ, ਹੱਥ ਰੱਖ ਕੇ ਤੇਰਿਆਂ ਮੋਢਿਆਂ ਤੇ ਤਸਵੀਰ ਛਕਾਵਣੀ ਕਈ ਹਾ। ਤੂੰ ਤਾਂ ਵੀ ਮੈਂ ਚੁਕਾਈ ਕੋਈ ਨੀ, ਹੋਰ ਝੂਠੀ ਤੂੰ ਤਾਂ ਕੂੜੀ ਹੈ, ਤੂੰ ਵੀ ਇੱਕੋ ਆਈ ਮੇਰੇ ਕੋਲ, ਤੇਰੇ
ਵੰਜਣ ਤੋਂ ਬਾਅਦ ਮੈਂ ਨਿਤ ਵੇਦਾਂ ਇੱਕ ਬਸ਼ਰ ਇੱਥੇ ਆਣ ਖਲੋਂਦਾ ਵਾਹ ਜੀ ਵਾਹ ਮੰਜ਼ਰ ਕਸ਼ੀਏ ਕੀ ਬਾਤ ਕਿ ਤੇਰੇ ਵੰਜਣ ਤੋਂ ਬਾਅਦ ਮੈਂ ਨਿਤ ਵੇਦਾਂ ਇੱਕ ਬਸ਼ਰ ਇੱਥੇ ਆਣ ਖਲੋਂਦਾ ਤਾਲਾ ਵੇਖ ਤੇਰੇ ਦਰਵਾਜ਼ੇ ਦਾ ਢਾਈ ਮਾਰ ਕੇ ਕਮਲਾ ਰੋਂਦਾ ਹੈਰਾਨ ਸ਼ਰੀਫ ਇਸ ਗੱਲ ਤੋਂ ਉਹਨੂੰ ਇੰਜ ਦਾ ਦਰਦ ਕੋਈ ਹੁੰਦਾ ਹੈ ਖਾਲੀ ਕਾਸਾ ਚਾ ਕੇ ਹਸਰਤ ਦਾ ਸਰ ਸ਼ਹਿਰ ਦੇ ਬਾਹਰ ਗੋਂਦਾ ਕੌਣ ਹੈ ਸਿਮਰਨ ਹਾਂ ਮੈਂ ਜ਼ਰੂਰ ਜਿਸੇ ਸ਼ਰੀਫ ਸਾਹਿਬ ਠਾਕੁਰ ਸਾਹਿਬ ਜ਼ਖਮੀ ਸਾਹਿਬ ਤਵੱਜੋ ਗੁਲਫਾਮ ਸਾਹਿਬ ਕਿ ਤੈਂ ਵੇਖਿਆ ਹੈ ਮੈਂ ਵੇਖਿਆ ਨਹੀਂ ਹੈ ਮੇਰਾ ਇਹ ਅੰਦਾਜ਼ਾ ਤੈਂ ਵੇਖਿਆ ਹੈ ਮੈਂ ਵੇਖਿਆ ਨਹੀਂ ਹੈ ਮੇਰਾ ਇਹ ਅੰਦਾਜ਼ਾ ਜਿਹੜਾ ਹਾਲ ਫਕੀਰ ਬਣਾ ਕੇ ਆਂਦਾ ਹੈ ਕੋਈ ਨਿਖੜਿਆ ਹੋ ਸੀ ਤਾਜ਼ਾ ਯਾ ਇੱਕ ਹੋਰ ਦਿਮਾਗ ਚ ਆਂਦੀ ਏ ਯਾ ਇੱਕ ਹੋਰ ਦਿਮਾਗ ਚ ਆਂਦੀ ਏ ਰਖੀ ਸ਼ਾਦ ਸ਼ਰੀਫ ਲਿਹਾਜ਼ਾ ਉਹ ਪੱਕਾ ਟੱਕਾ ਮੈਨੂੰ ਕਮਲਾ ਲੱਗਦਾ ਹੈ ਜਿਹੜਾ ਮਲ ਬਣਦਾ ਹੈ ਦਰਵਾਜ਼ਾ ਪੱਕਾ ਠੱਕਾ ਉਹ ਮੈਨੂੰ ਮੋੜ ਵੀ ਨਹੀਂ ਦੱਸਿਆ ਨਾ ਮੋੜ ਵੀ ਨਹੀਂ ਦੱਸਿਆ ਮਲਕਾ ਦਾ ਦਰਵਾਜ਼ਾ ਕਿ ਤੇਰੇ ਰਾਜ਼ ਨੂੰ ਮੈਂ ਚੰਨ ਰਾਜ਼ ਰੱਖੇ ਸਾਂ ਨਾ ਜੱਕ ਮੈਥੋਂ ਨਾ ਡਰੇ ਤੇਰੇ ਰਾਜ਼ ਨੂੰ ਮੈਂ ਚੰਨ ਰਾਜ਼ ਰੱਖੇ ਸਾਂ ਨਾ ਜੱਕ ਮੈਥੋਂ ਨਾ ਡਰੇ ਕਿਹੜੀ ਉਹ ਜਈ ਦੱਸ ਮਜਬੂਰੀ ਐਸ ਕਿਉਂ ਮਲ ਬੰਦਾ ਤੇਰਾ ਡਰੇ ਤੇ ਮੈਂ ਵੀ ਆਖਿਰ ਬੰਦੀਆਂ ਚ ਰਹਿੰਦਾ ਹਾਂ ਗੱਲ ਸਾਫ ਸ਼ਰੀਫ ਨੂੰ ਕਰੇ ਭਰੇ ਸ਼ਹਿਰ ਦੇ ਵਿੱਚ ਉਸ ਕਮਲੇ ਨੂੰ ਇੱਕੋ ਲੱਦਾ ਹੀ ਤਾਂ ਇਹਦਾ ਘਰ ਚਸ ਬਜ ਗਈ ਹੈ ਚਸ ਮੌਜ ਲੱਗ ਗਈ ਯਕੀਨ ਕਰੋ ਹਾਜ਼ਰੀਨ ਨਾਜ਼ਰੀਨ ਮੁਸ਼ਾਇਰਾ ਅੱਜ ਦਾ ਬੜਾ ਗਰਮ ਹੈ ਲੇਕਿਨ ਅੱਜ ਅਸੀਂ ਇਸ ਮੁਸ਼ਾਇਰੇ ਦੇ ਵਿੱਚ ਮੋਹਤਰਮਾ ਆਇਮਾ ਖਾਨ ਸਾਹਿਬਾਂ ਨੂੰ ਜ਼ਫਰ ਨਜ਼ਮੀ ਸਾਹਿਬ ਨੂੰ ਆਕਬ ਸਤਿਆਨਵੀ ਸਾਹਿਬ ਨੂੰ ਸਮਰ ਬਰਵਾਣਾ ਸਾਹਿਬ ਨੂੰ ਖਲੀਲ ਸਹਿਰ ਸਾਹਿਬ ਨੂੰ ਹਾਂਜੀ ਬੜਾ ਮਿਸ ਕੀਤਾ ਹੈ ਲੇਕਿਨ ਇਹ ਬੜੀ ਅੱਛੀ ਬਾਤ ਹੈ ਕਿ ਸਾਡੇ ਅੱਜ ਦੇ ਜਿਹੜੇ ਸੁਣਨ ਵਾਲੇ ਉਹਨਾਂ 'ਚ ਨਾਮਵਰ ਸ਼ਾਇਰ ਇਮਤਿਆਜ਼ ਕਾਵਿਸ਼ ਤਮੀਮੀ ਸਾਹਿਬ 92 ਸ਼ਮਾਲੀ ਸਰਗੋਦਾ ਤੋਂ ਤਸ਼ਰੀਫ ਲਾਇਆ ਆਏ ਨੇ ਇਹ ਉਹਨਾਂ ਦੀ ਮਿਹਰਬਾਨੀ ਹੈ ਅਤੇ ਸਾਡੇ ਕੋਲੋਂ ਇੱਕ ਬੰਬ ਹੋਰ ਬੈਠਾ ਵੱਡਾ ਵੱਡਾ ਬੰਬ ਬੈਠਾ ਮੋਹਤਰਮ ਜਨਾਬ ਜ਼ਖਮੀ ਸਾਹਿਬ ਸਾਡੇ ਕੋਲ ਨੇ ਹਾਜੀ ਮੁਹੰਮਦ ਸ਼ਫੀ ਸਾਹਿਬ ਨੂੰ ਅਸੀਂ ਇਹ ਦਰਖਾਸਤ ਪੇਸ਼ ਕਰਨੇ ਆ ਕਿ ਅੱਜ ਦੇ ਮੁਸ਼ਾਇਰੇ ਦੇ ਵਿੱਚ ਦੇਸੀ ਘਿਓ ਦਾ ਤੜਕਾ ਇਹਨਾਂ ਨੇ ਲਾਣਾ ਤੇ ਇਹ ਵੀ ਸਾਨੂੰ ਕੋਈ ਸੁਣਾਉਣ ਤੇ ਮੁੜ ਹੌਲੀ ਹੌਲੀ ਇਸ ਗੱਡੀ ਨੂੰ ਅੱਗੇ ਟੋਰਨੇ ਮੋਹਤਰਮ ਜਨਾਬ ਜ਼ਖਮੀ ਸਾਹਿਬ ਸਾਹਿਬ ਸ਼ਰੀਫ ਸਾਹਿਬ ਇੱਕ ਮੰਜ਼ਰ ਕਸ਼ੀ ਦੀ ਗੱਲ ਕਰ ਰਹੇ ਹਨ ਬੜੀ ਅੱਛੀ ਲੱਗੀ ਹੈ ਤੇ ਮੈਂ ਤੁਹਾਡੀ ਨਜ਼ਰ ਕਰ ਸਕਦਾ ਮੰਜ਼ਰ ਕਸ਼ੀ ਕਿ ਜ਼ਰਾ ਤਵੱਜੋ ਕਰਨੀ ਸਹੀ ਕਿ ਸੁਬੋਹ ਦਾ ਵਕਤ ਆ ਸੁਬੋਹ ਦਾ ਵਕਤ ਆ ਕਿਦੂ ਦੀ ਗੱਲ ਏ ਹਸੀਨ ਮੰਜ਼ਰ ਤੇ ਦਿਲ ਰੁਬਾਹ ਸੁਬੋਹ ਦਾ ਵਕਤ ਆ ਕਿਦੂ ਦੀ ਗੱਲ ਏ ਹਸੀਨ ਮੰਜ਼ਰ ਤੇ ਦਿਲ ਰੁਬਾਹ ਆਖੋ ਦੀਆ ਕਿ ਜਲ ਤੂੰ ਖਾਲੀ ਸਿਰ ਤੇ ਮੈਲੀ ਜਈ ਰਿਦਾ ਹੈ ਉਹ ਆਪਣੀ ਸੋਚਾਂ ਦੇ ਵਿੱਚ ਮਗਨ ਹਾ ਨਾ ਉਸਨੂੰ ਕਹਿਣ ਦਾ ਵੀ ਕੋਈ ਪਤਾ ਲੋਕ ਵੇਖਣ ਨੂੰ ਰੁਕ ਗਏ ਹਨ ਹਸੀਨ ਕੁਦਰਤ ਦਾ ਮੌਜਦਾ ਹਾ ਹੈਰਾਨ ਲੋਕਾਂ ਨੂੰ ਵੇਖ ਜ਼ਖਮੀ ਉਹ ਗੱਤ ਕੇ ਨੀਵੀਂ ਜ਼ਖਮੀ ਸਾਹਿਬ ਨੂੰ ਵੀ ਨੰਬਰ ਦਿਓ ਜ਼ਖਮੀ ਸਾਹਿਬ 302 ਜੇ ਜ਼ਖਮੀ ਸਾਹਿਬ ਨੂੰ ਬਜਾਏ ਨੰਬਰ ਦੇ ਪੱਟੀਆਂ ਕਰਾ ਉਹ ਤਕਰਾ ਮਿਲ ਗਏ ਨੇ ਕੀ ਬਾਤ ਜ਼ਖਮੀ ਸਾਹਿਬ ਕੀ ਬਾਤ ਕਿ ਮੈਂ ਵੀ ਲੋਕਾਂ 'ਚ ਮੌਜੂਦ ਹਾਂ ਕੀ ਬਾਤ ਕੀ ਬਾਤ ਮੈਂ ਵੀ ਲੋਕਾਂ 'ਚ ਮੌਜੂਦ ਹਾਂ ਮੂੰ ਹੋਸ਼ ਮੇਰਾ ਵੀ ਉੱਡ ਗਿਆ ਹਾ ਹਸੀਨ ਹਰਨੀ ਦੀ ਚਾਲ ਤੱਕ ਕੇ ਤੇ ਵਕਤ ਇੱਕ ਜਾ ਤੇ ਰੁਕ ਗਿਆ ਜਦਾਂ ਉਹ ਅੱਖੀਆਂ ਤੋਂ ਦੂਰ ਹੋਇਆ ਤੇ ਸਾਰੇ ਲੋਕਾਂ ਨੂੰ ਹੋਸ਼ ਆਇਆ ਮੈਂ ਪੁੱਛਿਆ ਲੋਕਾਂ ਤੂੰ ਕੋਈ ਪਰੀ ਆ ਜਾਂ ਸੋਹਣੀ ਸੱਸੀ ਲੈ ਹਮ ਨਵਾ ਤੂੰ ਹੱਸ ਕੇ ਆਦਨ ਤੂੰ ਕਿਹੜਾ ਕਮਲਾ ਹੈ ਉਹ ਤੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੁਸਨ ਦੀ ਨਗਰੀ ਦਾ ਬਾਦਸ਼ਾਹ ਹੁਸਨ ਦੀ ਨਗਰੀ ਦਾ ਬਾਦਸ਼ਾਹ ਬਈ ਇਹ ਡੇੜੀਆਂ ਬਲਾਵਾਂ ਅਸੀਂ ਕੋਲ ਬਾਈਆਂ ਹੋਈਆਂ ਹੈ ਜੀ ਕਿਹੜੀ ਸੋਹਣੀ ਮੰਜ਼ਰ ਕਸ਼ੀ ਕੀਤੀ ਹੈ ਸੁਭਾਨ ਅੱਲਾ ਅੱਲਾ ਜਾਣਦਾ ਖੁਦਾ ਜਾਣਦਾ ਨਹੀਂ ਨਹੀਂ ਮਜ਼ਾ ਆ ਗਿਆ ਕਿ ਇੰਜ ਲੱਗਾ ਜਿਵੇਂ ਸਕਰੀਨ ਤੇ ਕੋਈ ਗੱਲ ਚੱਲੀ ਇੱਡੀ ਸੋਹਣੀ ਕਾਵਿਸ਼ ਹੈ ਤੇ ਮੈਂ ਮੋਹਤਰਮ ਜਨਾਬ ਗੁਲਫਾਮ ਸਾਹਿਬ ਮੇਰੇ ਕੋਲ ਬੈਠੇ ਨੇ ਚੌਧਰੀ ਸਾਹਿਬ ਚੌਧਰੀ ਜੀ ਅੱਜ ਮੇਰਾ ਦਿਲ ਬੜਾ ਕਰਦਾ ਹੈ ਤੁਸੀਂ ਜੇ ਕਬੂਲ ਕਰੋ ਜੋ ਮੈਨੂੰ ਸਰਦਾ ਹੈ
ਹੋਰ ਜਿਹਨੂੰ ਚਾਹੋ ਤੁਸੀਂ ਉਹਨੂੰ ਵੀ ਬੁਲਾ ਲਵੋ, ਅੱਜ ਰਾਤੀ ਮਿਸਾ ਲੂਣਾ ਮੇਰੇ ਵੱਲੋਂ ਖਾ। ਬੱਲੇ ਉਹ ਨਵਾਬ ਦੀਨਾ ਤੇਰੇ ਵੱਲੋਂ ਖਾ ਲਈਏ, ਬੱਲੇ ਉਹ ਨਵਾਬ ਦੀਨਾ ਤੇਰੇ ਵੱਲੋਂ ਖਾ ਲਈਏ, ਬੋਰੇ ਤੇਰੀ ਛਾਬੀਆਂ ਦੇ ਢਿੱਡ ਵਿੱਚ ਪਾ ਲਈਏ, ਇਹੋ ਜਿਹੀਆਂ ਦਾਵਤਾਂ ਨੂੰ ਮੇਰੇ ਕੋਲੋਂ ਰੱਖ ਪਰਾਂ। ਮੂੰਹ ਹੋਵੇ ਬੈੜਾ ਬੰਦਾ ਗੱਲ ਤੇ ਨਾ ਬੈੜੀ ਕਰੇ, ਭੁੱਖ ਮੰਗੇ ਜਾਪਨੇ ਆ ਅਸੀਂ ਤੈਨੂੰ ਮੂਰਖਾ, ਭੁੱਖੇ ਨੰਗੇ ਜਾਪਨੇ ਆ ਅਸੀਂ ਤੈਨੂੰ ਮੂਰਖਾ, ਸਾਨੂੰ ਤੂੰ ਖਵਾਉਣ ਲੱਗਾ ਹੈ ਰੋਟੀਆਂ ਸਲੂਣੀਆਂ, ਅਸੀਂ ਕਦੀ ਖਾਧੀਆਂ ਨੀ ਮਿੱਸੀਆਂ ਤਲੂਣੀਆਂ। ਤੇਰੇ ਜਿਹਾ ਬੰਦਾ ਜਿਹੜਾ ਚਾਹ ਪੀਵੇ ਗੁੜ ਦੀ, ਹੁੰਦੀ ਸਵਾਦੀ ਹੈ ਲੇਕਿਨ ਬਿਸਤੀ ਚੂ ਕਰਨੀ। ਤੇਰੇ ਜਿਹਾ ਬੰਦਾ ਜਿਹੜਾ ਚਾਹ ਪੀਵੇ ਗੁੜ ਦੀ, ਸਾਨੂੰ ਤੂੰ ਕੀ ਸਮਝਿਆ ਹੈ ਰੋਟੀ ਵੀ ਨੀ ਜੋੜਦੀ, ਕਾਵਾਂ ਨੂੰ ਬਨੇਰੇ ਉੱਤੇ ਪਾਈਏ ਅਸੀਂ ਰੋਟੀਆਂ, ਕਾਵਾਂ ਨੂੰ ਆ ਕਾਵਾਂ ਨੂੰ ਬਨੇਰੇ ਉੱਤੇ ਪਾਈਏ ਅਸੀਂ ਰੋਟੀਆਂ, ਤੇਰੇ ਜੇ ਲੱਖਾਂ ਨੂੰ ਖਵਾਈਏ ਅਸੀਂ ਰੋਟੀਆਂ। ਲੱਖਾਂ ਬੰਦਿਆਂ ਨੂੰ ਰੋਟੀ ਖਾਣ ਦੀ ਤੌਫੀਕ ਅਤਾ ਫਰਮਾਵੇ। ਮੈਂ ਹਾਲੀ ਵੈਸੇ ਆਪ ਕੋਈ ਨੀ ਖਾਧੀ। ਬਸ ਇਹਨਾਂ ਨੂੰ ਵੇਖ ਕੇ ਤਾਂ ਮੈਨੂੰ ਯਾਦ ਆਉਂਦੇ ਨਾ, ਦੇਖੋ ਜੀ ਮੈਨੂੰ ਵੇਖ ਕੇ ਘਰ ਮਹਿਮਾਨ ਜੋ ਆਉਂਦੇ ਰੋਜ਼ ਆਉਂਦੇ ਸੀ। ਹਾਂਜੀ ਨਹੀਂ ਕਰਦਾ ਮੁੜ ਮਹਿਮਾਨਾਂ ਤੇ ਗੁਜ਼ਾਰਾ ਹੋਇਆ। ਹਾਂ ਉਹ ਕਿਸੇ ਵੇਲੇ ਫਰੂਟ ਲੈ ਆਉਂਦੇ ਨੇ, ਕਿਸੇ ਵੇਲੇ ਕੇਲੇ ਲੈ ਆਉਂਦੇ। ਚਲੋ ਸਾਡੇ ਕੋਲੋਂ ਜੁਗਨੂ ਸਾਹਿਬ ਵੀ ਬੈਠੇ ਨੇ ਤੇ ਇਸ ਤੋਂ ਪਹਿਲੇ ਕਿ ਇਹ ਕੁਛ ਪੇਸ਼ ਕਰਨ, ਮੈਂ ਭੱਟੀ ਸਾਹਿਬ ਵੱਲ ਦੁਬਾਰਾ ਜਾਣਾ ਚਾਹੁੰਦਾ। ਤੇ ਮੋਹਤਰਮਾ ਸਿਮਰਨ ਜੀ, ਜਿੱਥੋਂ ਸਿਲਸਿਲਾ ਟੁੱਟਿਆ ਹਾ ਉਥਾਂ ਮੁੜ ਵੈਲਡ ਕਰਨੇ। ਬਿਸਮਿਲ੍ਲਾ, ਤੁਹਾਡੀ ਆਵਾਜ਼ ਨੂੰ ਸੁਣਨ ਨੂੰ ਤਰਸ ਬੈਠੇ ਜੀ। ਸ਼ਰੀਫ ਸਾਹਿਬ ਤੁਸੀਂ ਆਖੇ ਕਿ ਉਹ ਤੇਰਾ ਦਰਵਾਜ਼ਾ ਕਿਉਂ ਮਲ ਬੰਦਾ, ਤੂੰ ਮੈਨੂੰ ਐਡਾ ਕਮਲਾ ਜਾਤਾ, ਮੇਰੇ ਨਾਲ ਫਰਾਡ ਚਲਾਕੀਆਂ ਦਾ ਤੇਰਾ ਬਣਦਾ ਨਹੀਂ ਹੈ ਹਾਕੇ, ਮੇਰੇ ਨਾਲ ਫਰਾਡ ਚਲਾਕੀਆਂ ਦਾ ਤੇਰਾ ਬਣਦਾ ਨਹੀਂ ਹੈ ਹਾਕੇ, ਤੇਰੇ ਰੋਜ਼ ਬਹਾਨੇ ਸੁਣ ਸੁਣ ਕੇ ਗਏ ਕੰਨ ਸਿਮਰਨ ਦੇ ਥਾਕੇ। ਉਹ ਸੱਚੀ ਗੱਲ ਏ ਤੇਰਿਆਂ ਕੂੜਾ ਤੂੰ, ਸੱਚੀ ਗੱਲ ਏ ਤੇਰਿਆਂ ਕੂੜਾ ਤੂੰ, ਥਈ ਵਧੀਆ ਮੈਂ ਅੱਕ ਨਾ ਕੇ, ਅੱਗਾ ਸਾਫ ਇਨਕਾਰ ਸ਼ਰੀਫ ਹੀ ਆ ਕੇ ਹੋਰ ਦਾ ਘਰ ਵਾਈ ਤੱਕ। ਲਓ ਜੀ ਬੱਟੀ ਸਾਹਿਬ, ਇਹ ਬੂਹਾ ਤੇ ਬੰਦ ਹੋ ਗਿਆ ਨਾ। ਸਹੀ ਗੱਲ ਸਿਮਰਨ ਜੀ, ਜੇ ਸਾਡਾ ਘਰ ਹੁੰਦਾ ਤੇਰੇ ਘਰ ਤੋੜੀ ਕੀ ਆ ਛੋੜ ਕੇ ਆਪਣਾ ਘਰ ਆ। ਸਹੀ, ਵਾਹ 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 ਸ਼੍ਰੀ ਬੱਟੀ ਸਾਹਿਬ। ਜੇ ਸਾਡਾ ਘਰ ਹੁੰਦਾ ਤੇਰੇ ਘਰ ਤੋਣੀ ਕੀ ਆ ਛੋੜ ਕੇ ਆਪਣਾ ਘਰ ਹਾ, ਘਰ ਹਾ ਵੀ ਸਹੀ ਇੱਕ ਘਰ ਦੇ ਮਗਰੋਂ ਹੋਇਆ ਖਤਮ ਸ਼ਰੀਫ ਦਾ ਘਰ ਹਾ। ਅੱਜ ਬੇਘਰ ਹੈ ਜਿੱਦਾਂ ਘਰ ਹਾ ਸੇ, ਗੱਲ ਘਰ ਦੀ ਮੁੱਕਦੀ ਘਰ ਹਾ, ਜਦਾਂ ਘਰ ਹਾ ਕਈ ਘਰ ਵੇਦੇ ਹਨ, ਘਰ ਹਾ ਤਾਂ ਇਹਦਾ ਘਰ। ਸ਼ਰੀਫ ਸਾਹਿਬ, ਹਰ ਵਕਤ ਉਦਾਸੀਆਂ ਮੁਖੜੇ ਤੇ ਸਿੰਗਾਰ ਨੂੰ ਮੈਂ ਕੀ ਕਰਨਾ ਹੈ, ਹਰ ਵਕਤ ਉਦਾਸੀਆਂ ਮੁਖੜੇ ਤੇ ਸਿੰਗਾਰ ਨੂੰ ਮੈਂ ਕੀ ਕਰਨਾ ਹੈ, ਸਾਡੇ ਨਾਲ ਜੂ ਕੂੜਿਆ ਕੂੜ ਕੀ ਤੋਈ ਐਤਬਾਰ ਨੂੰ ਮੈਂ ਕੀ ਕਰਨਾ ਹੈ। ਉਹ ਇਲਾ ਲਈ ਵਨ ਸਿਮਰਨ ਨਾਲ ਆਪਣੇ, ਇਲਾ ਲਈ ਵਨ ਸਿਮਰਨ ਨਾਲ ਆਪਣੇ, ਨਿਰਵਾਰ ਨੂੰ ਮੈਂ ਕੀ ਕਰਨਾ ਹੈ, ਉਹ ਸੱਚੇ ਕੌਲ ਤੂੰ ਜਦੋਂ ਤੂੰ ਮੁਕਰ ਗਿਆ ਕੂੜੇ ਪਿਆਰ ਨੂੰ ਮੈਂ ਕੀ ਕਰਨਾ ਹੈ। ਅੱਲਾ ਦੇਵੇ ਤਾਂ ਸੱਜਣ ਕੋਈ ਨੇਕ ਹੋਵੇ ਅਗਲੇ ਵਾਂਗ ਨਾ ਹੋਵੇ, ਅੱਲਾ ਦੇਵੇ ਤਾਂ ਸੱਜਣ ਕੋਈ ਨੇਕ ਹੋਵੇ ਉਹ ਅਗਲੇ ਵਾਂਗ ਨਾ ਹੋਵੇ, ਨਿੱਤ ਉਸਦੇ ਰੁਸਣ ਮਨੀ ਮਣਦੀ ਸਾਡੇ ਸੀਨੇ ਸਾਂਗ ਨਾ ਹੋਵੇ, ਹੋਵੇ ਦਿਲ ਵਿੱਚ ਸਿੱਖ ਸ਼ਰੀਫ ਦੁਆ ਨੂੰ ਛੜਾ ਸਾਨੂੰ ਤਾਂਗ ਨਾ ਹੋਵੇ, ਉਤੋਂ ਬੇਸ਼ੱਕ ਸੋਨਾ ਘੱਟ ਹੋਵੇ ਪਰ ਅੰਦਰ ਦਾ ਨਾਂਗ ਨਾ ਹੋਵੇ। ਬੜੀ ਮੁੱਦਤ ਤੋਂ ਬਾਅਦ ਗਰੀਬਾਂ ਦੇ ਕੋਈ ਖਾਬ ਵਿੱਚ ਆਇਆ ਹੈ ਕੱਲ ਸਿਮਰਨ, ਬੜੀ ਮੁੱਦਤ ਤੋਂ ਬਾਅਦ ਗਰੀਬਾਂ ਦੇ ਕੋਈ ਖਾਬ ਵਿੱਚ ਆਇਆ ਹੈ ਕੱਲ ਸਿਮਰਨ, ਥਈ ਜਾਗ ਤੇ ਫੁੱਲਾਂ ਦੀ ਸੇਜ ਉੱਤੇ ਲੱਗੇ ਸਾਲ ਬਰਾਬਰ ਪਲ ਸਿਮਰਨ, ਸਈਆਂ ਪੁੱਛਿਆ ਸਬਬ ਜੇ ਰੋਵਣ ਦਾ, ਉਹ ਸਈਆਂ ਪੁੱਛਿਆ ਸਬਬ ਜੇ ਰੋਵਣ ਦਾ, ਖਾਵੇ ਸਖੀਆਂ ਦੀ ਹਰ ਗੱਲ ਸਿਮਰਨ, ਹੰਝੂਆਂ ਦੀ ਬਾਰਿਸ਼ ਢਾ ਛੋੜੇ ਅੱਖੀਆਂ ਦੇ ਤਾਜ ਮਹਿਲ ਸਿਮਰਨ। ਇਸ ਜ਼ਾਲਮ ਦੌਰ ਚ ਸੁਣਦਾ ਨਹੀਂ ਦੁਖੀ ਦਿਲ ਦਾ ਕੋਈ ਅਰਮਾਨ ਏ, ਕਿਹੜੀ ਗੱਲ ਤੂੰ ਰੱਬ ਜਾਣੇ ਹੋ ਗਿਆ ਹੈ, ਅੱਜ ਵਕਤ ਪਰਸਤ ਇਨਸਾਨ ਏ, ਤੇ ਤੇਰਾ ਹਾਲ ਸ਼ਰੀਫ ਨੇ ਕਹਿ ਪੁੱਛਣਾ,
ਰੋ ਜਿਤਨਾ ਵੀ ਪਰੇਸ਼ਾਨ ਹੈ ਖਾਨਾਂ ਦੇ ਖਾਨ ਪੁਰਾਣੇ ਆਉਂਦੇ ਨੇ ਤੇਰਾ ਕਹਿ ਬਣਨਾ ਮਹਿਮਾਨ ਹੋਵੇ ਸੱਜਣ ਤਾਂ ਸਿਮਰਨ ਦੁੱਖ ਦੇਖ ਕੇ ਹੱਸਦੇ ਨੈਣ ਰੁਆ ਛੋੜੇ ਠਾਕੁਰ ਸਾਹਿਬ ਹੋਵੇ ਸੱਜਣ ਤਾਂ ਸਿਮਰਨ ਦੁੱਖ ਦੇਖ ਕੇ ਹੱਸਦੇ ਨੈਣ ਰੁਆ ਛੋੜੇ ਦੁੱਖ ਲੱਗਦਾ ਹੈ ਤਰਕਾ ਜ਼ਿੰਦਗੀ ਦਾ ਦੁਸ਼ਮਣ ਦੀ ਲੋੜ ਤੂੰ ਲਾ ਛੋੜੇ ਠੱਗਬਾਜ਼ ਦੇ ਅੰਦਰ ਪਲੀਤੀਆਂ ਦਾ ਠੱਗਬਾਜ਼ ਦੇ ਅੰਦਰ ਪਲੀਤੀਆਂ ਦਾ ਜਿੱਦਾਂ ਫਿਤਰਤ ਅਕਸ ਵੀ ਖਾ ਛੋੜੇ ਉਹ ਸਾਰੀ ਉਮਰ ਦੇ ਰੁਲਣ ਤੂੰ ਬਿਹਤਰ ਏ ਬੰਦਾ ਉਸੇ ਲੈ ਸਾਜ ਮੁਕਾ ਛੋੜੇ ਤੈਨੂੰ ਵੇਖ ਉਦਾਸ ਨਹੀਂ ਦਿਲ ਸਾਂਦਾ ਜਿੱਦਾਂ ਸੱਟ ਦਿਲਦਾਰ ਮਨੀ ਵੰਜ ਤੇ ਤੇਰੀ ਮਿਹਨਤ ਸ਼ਰੀਫ ਕਰੇਂਦਾ ਹੈ ਨਾ ਕਰ ਇਨਕਾਰ ਮਨੀ ਵੰਜ ਉਹ ਛੋਟੀ ਉਮਰ ਚ ਕਿਹੜੀ ਕਾਵੇੜੇ ਮੇਰਾ ਨਿੱਕਾ ਜਿਹਾ ਯਾਰ ਮਨੀ ਜੀ ਜੁਗਨੂ ਸਾਹਿਬ ਕੇ ਸੁਣੀ ਵਧੀਆ ਗੈਰ ਦੀ ਮਹਿਫਿਲ ਵਿੱਚ ਤੇਰਾ ਅੱਜ ਕੱਲ ਉੱਠਣਾ ਬਾਣਾ ਸੁਣੀ ਵਧੀਆ ਗੈਰ ਦੀ ਮਹਿਫਿਲ ਵਿੱਚ ਤੇਰਾ ਅੱਜ ਕੱਲ ਉੱਠਣਾ ਵਾਣਾ ਵੰਜ ਗੈਰ ਤੇ ਗੱਲ ਚ ਪਾ ਸਟਿਆਈ ਮੇਰੇ ਖੁਲਕ ਦਾ ਕੀਮਤੀ ਗਾਣਾ ਰੱਖ ਯਾਜ਼ ਦਵਾਲ ਦੀ ਆਮਦ ਨੂੰ ਰੱਖ ਯਾਜ਼ ਦਵਾਲ ਦੀ ਆਮਦ ਨੂੰ ਤੇ ਚੰਨ ਇੱਕ ਪਲ ਨੀ ਸਾਣਾ ਉਹ ਜੇ ਮੈਂ ਸਿਮਰਨ ਬਦਨਾਮ ਹੋ ਸਾ ਪਲ ਤੇਰੇ ਕਿ ਤੁਸਾ ਕੱਲ ਤਾਈ ਬਹੁ ਸ਼ਰਮਾਂਦੇ ਆਏ ਔਖੇ ਸਜਣ ਨਿਕਲਦੇ ਬਾਹਰ ਆਏ ਤੁਸਾ ਕੱਲ ਤਾਈ ਬਹੁ ਸ਼ਰਮਾਂਦੇ ਆਏ ਔਖੇ ਸਜਣ ਨਿਕਲਦੇ ਬਾਹਰ ਆਏ ਤੁਹਾਨੂੰ ਹਾਸਾ ਸ਼ਰੀਫ ਤਾਂ ਆਂਦਾ ਹੀ ਨਹੀਂ ਰਾਂਦੀ ਮੁਖ ਤੇ ਖੌਫ ਦੀ ਲਹਿਰ ਆਏ ਤੇ ਜਿਵੇਂ ਅੱਜ ਬਾਜ਼ਾਰ ਚ ਫਿਰਦੇ ਹੋ ਇੰਜ ਕਦਣ ਕਰੇਂਦੇ ਸਹਿਰ ਆਏ ਤੁਹਾਨੂੰ ਮਟੇ ਕੇ ਟੁਰਨਾ ਮੈਂ ਦੱਸਿਆ ਅੱਗੇ ਗੀਲ ਕੇ ਰੱਖਦੇ ਪਏ ਸ਼ਰੀਫ ਸਾਹਿਬ ਮੈਨੂੰ ਇਹਦਾ ਤੁਸੀਂ ਜਵਾਬ ਦੇਣਾ ਤੁਸੀਂ ਗੱਲ ਹੋਰ ਪਾਸੇ ਲੈ ਗਏ ਅੱਲਾ ਦਾ ਸ਼ੁਕਰ ਏਡੇ ਗੀਲ ਕੇ ਪੈਰ ਨਹੀਂ ਰੱਖਦੇ ਆਪਣੇ ਆਪ ਨੂੰ ਤਾਂ ਡਿੱਠਾ ਕਰੋ ਨਿੱਤ ਧਮਕੀਆਂ ਦੇ ਕੇ ਵਗ ਵੈਂਦਾ ਸਾਡੇ ਫੁੱਟਣ ਦੇ ਕਾਣ ਦੁਆ ਮੰਗਦਾ ਹੈ ਨਿੱਤ ਧਮਕੀਆਂ ਦੇ ਕੇ ਵਗ ਵੈਂਦਾ ਸਾਡੇ ਫੁੱਟਣ ਦੇ ਕਾਣ ਦੁਆ ਮੰਗਦਾ ਦਮੀ ਨਾਲ ਅੰਦੋਤਾ ਮੂੰਹ ਲੈ ਕੇ ਪਹਿਲੇ ਰੋਟੀ ਬਾਅਦ ਚ ਚਾਹ ਮੰਗਦਾ ਮੂੰਹ ਕੱਢਣ ਤੋਂ ਪਹਿਲੇ ਇਹ ਸਿਮਰਨ ਉਹ ਮੂੰਹ ਕੱਢਣ ਤੋਂ ਪਹਿਲੇ ਇਹ ਸਿਮਰਨ ਜਿਹੜੀ ਪੂਰੀ ਹੋਵੇ ਉਹ ਮਨਸਾ ਮੰਗਦਾ ਹੈ ਉਹ ਕੁਝ ਸੋਚ ਮੋਬਾਈਲ ਦੇ ਬਾਰੇ ਚੰਨ ਹੁਣ ਕਸਦ ਵੀ ਤਨਖਾਹ ਮੰਗਦਾ ਹੈ ਸਿਮਰਨ ਜੀ ਤੁਹਾਡੇ ਕਾਸਤ ਦੇ ਉੱਤੇ ਮੈਨੂੰ ਇੱਕ ਸ਼ੇਰ ਆ ਗਿਆ ਤੁਹਾਡੀ ਮਿਹਰ ਮੈਨੂੰ ਟਾਈਮ ਦਿਓ ਤੁਹਾਡੀ ਮਿਹਰ ਮੈਂ ਨਾ ਫਟਾਫਟ ਕਰ ਲੈ ਉਹ ਆਂਦਾ ਵੀ ਯਕਦਮ ਮੇਰੇ ਯਾਰ ਦੀ ਲਾਈਟ ਬੁੱਝ ਗਈ ਯਕਦਮ ਮੇਰੇ ਯਾਰ ਦੀ ਲਾਈਟ ਬੁੱਝ ਗਈ ਜਿਵੇਂ ਚਲਦੇ ਪਏ ਟੀਵੀ ਦਾ ਸੁੱਚ ਨਿਕਲੇ ਮੈਂ ਜੋੜਿਆ ਕੀ ਹੈ ਕਿ ਯਕਦਮ ਮੇਰੇ ਪਿਆਰ ਦੀ ਲਾਈਟ ਬੁੱਝ ਗਈ ਜਿਵੇਂ ਚਲਦੇ ਟੀਵੀ ਦਾ ਸੁੱਚ ਨਿਕਲੇ ਤੇ ਇੰਜ ਹਾਲਤ ਉਹਨਾਂ ਕਰ ਛੋੜੀ ਮੇਰੇ ਮੂੰਹ ਵਿੱਚੋਂ ਦੁੱਖਾਂ ਦੇ ਬੱਤ ਨਿਕਲੇ ਬਹੁ ਲੋਕ ਗਲਾਏ ਸਾਡ ਨਾਲ ਮਨੀ ਉਹਨੇ ਸਾਫ ਜਵਾਬ ਕੱਚ ਕੱਚ ਨਿਕਲੇ ਮੇਰੇ ਕਾਸਤ ਵੀ ਗੈਰਾਂ ਦੇ ਸਨੇਹ ਦਿੰਦੇ ਰਹੇ ਕੀ ਕਰੀਏ ਲੁੱਚ ਦੇ ਲੁੱਚ ਨਿਕਲੇ ਜੀ ਸਿਮਰਨ ਤੈ ਬੰਦੇ ਦੀ ਮੈਨੂੰ ਸਮਝ ਨਹੀਂ ਆਉਂਦੀ ਅੱਲਾ ਜਾਣੇ ਕੀ ਤੂੰ ਚਾਹੁੰਦੇ ਤੈ ਬੰਦੇ ਦੀ ਮੈਨੂੰ ਸਮਝ ਨਹੀਂ ਆਉਂਦੀ ਅੱਲਾ ਜਾਣੇ ਕੀ ਤੂੰ ਚਾਹੁੰਦੇ ਗੱਲ ਕਰਕੇ ਗੱਲ ਤੂੰ ਮੁਕਰ ਵੈਨਾ ਹੈ ਨਿੱਤ ਕੂੜੀਆਂ ਕਸਬਾਂ ਖਾਣੇ ਤੇ ਹਰ ਵਾਰ ਸ਼ਰੀਫ ਦੇ ਲੁੱਟਣ ਕੀਤੇ ਨਵਾਂ ਰੂਪ ਵਟਾ ਕੇ ਆਨੇ ਤੈਨੂੰ ਰੋਜ਼ ਦਾ ਖਰਚਾ ਮੈਂ ਦੇਣਾ ਘਰ ਗੈਰ ਦੇ ਵੰਜ ਕੇ ਰਹਿਣਾ ਜੁੱਤੀ ਕੱਪੜਾ ਸਾਡਾ ਤੇ ਮੌਜਾ ਕਿਸੇ ਦੀਆਂ ਇਹ ਹੋ ਹੀ ਨਹੀਂ ਸਕਦਾ ਮੈਨੂੰ ਸਮਝ ਨਹੀਂ ਆਉਂਦੀ ਇਹ ਸ਼ਰੀਫ ਮੇਥੇ ਬੇਵਿਲਾ ਦੇ ਇਲਜ਼ਾਮ ਕਿਉਂ ਲੈਂਦਾ ਪਿਆ ਸ਼ਰੀਫ ਸਾਹਿਬ ਮੈਂ ਤੇ ਆਨੀ ਹੈ ਕਿ ਕੱਖੋਂ ਹੋਲੇ ਸਿਮਰਨ ਥੀ ਗਏ ਆਪੂ ਡਾਢੇ ਸੱਜਣ ਬਣਾ ਕੇ ਕੱਖ
ਆਖੋ ਹੌਲੇ ਸਿਮਰਨ ਥੀ ਗਿਆ ਏ ਆਪੂ ਡਾਢੇ ਸੱਜਣ ਬਣਾ ਕੇ ਹੁਣ ਪਛਤੈਂਦੀ ਵਧੀਆ ਗੱਲ ਆਪਣੇ ਸਾਰੀ ਉਮਰ ਦਾ ਰੋਵਣ ਪਾ ਕੇ ਉਹਦੀ ਕਈ ਵਾਰੀ ਮਿੰਨਤ ਵੀ ਕੀਤੀ ਹੈ ਇਹਦੀ ਕਈ ਵਾਰੀ ਮਿੰਨਤ ਵੀ ਕੀਤੀ ਹੈ ਕਿ ਲੱਭਦਾ ਈ ਰੋਜ਼ ਰੁਆ ਕੇ ਅਸਾਂ ਥੱਕ ਪਏ ਆ ਇਹਨੂੰ ਸਮਝ ਨਾ ਆਈ ਸਮਝਾ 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 ਮੈਂ ਸਦਕੇ ਜਾਵਾਂ ਇੱਕ ਕਿਲੋ ਬਦਾਮ ਲੈਣੇ ਨੇ ਉਹਨਾਂ ਨੂੰ ਸੁਬਾ ਸੌਣ ਤੋਂ ਪਹਿਲੇ ਗੋਟਣਾ ਠੀਕ ਹੈ ਜੀ ਜਦੋਂ ਸੌ ਜਾਣਾ ਉਦੋਂ ਸਵੇਰੇ ਖਾ ਲੈਣ ਠੀਕ ਹੋ ਜਾਂਦਾ ਸਿਮਰਨ ਜੀ ਠਾਕਰ ਸਾਹਿਬ ਬਿਸਮਿਲ੍ਲਾ ਦੇਖਣਾ ਕਿ ਵੱਡਾ ਜੁਰਮ ਹੈ ਅੱਜ ਦੇ ਦੌਰ ਦੇ ਵਿੱਚ ਹੋ ਬੰਨਣਾ ਸੱਜਣ ਗਰੀਬ ਵੱਡਾ ਜੁਰਮ ਹੈ ਅੱਜ ਦੇ ਦੌਰ ਦੇ ਵਿੱਚ ਹੋ ਬੰਨਣਾ ਸੱਜਣ ਗਰੀਬ ਹੈ ਬਣ ਵਹਿੰਦੀ ਏ ਮੌਤ ਸ਼ਰੀਕਾਂ ਦੀ ਤਾਨੇ ਦਿਨ ਦਿਨ ਰੋਜ਼ ਅਜੀਬ ਏ ਤੇ ਮੇਰੀ ਤੌਬਾ ਹੈ ਕੈ ਬਸ਼ਰ ਦੇ ਵੀ ਨਾ ਹਰਨ ਸ਼ਰੀਫ ਨਸੀਬ ਏ ਪਲ ਪਲ ਨਿਭਦਾ ਸਕਰਾਤ ਦੇ ਵਿੱਚ ਵਹਿੰਦੇ ਨਬਜ਼ਾਂ ਛੋੜ ਤਵੀ ਸਰ ਮੈਂ ਚੰਦ ਥੀਏ ਤੋਂ ਨਜ਼ਰ ਕਸੇ ਸੇ ਮੁਦ ਤੇ ਕੇ ਵਕਤ ਵੀ ਤੇ ਸਹਿ ਸਜਣ ਹੁੰਦੇ ਵਕਤ ਵੰਜੇ ਤਾਂ ਸਜਣ ਹੀ ਵੱਜਦੇ ਦਿਨ ਉਜੜੇ ਦੀ ਲੋਕਾਂ ਨੂੰ ਗੱਲ ਕਿਉਂ ਨੀ ਬਾਂਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਉਜੜੇ ਦੀ ਲੋਕਾਂ ਨੂੰ ਗੱਲ ਕਿਉਂ ਨੀ ਬਾਂਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਪਾਵੇ ਕਾਟਨ ਰੋਜ਼ਾਨਾ ਭੈੜੇ ਕਰਤੂਤ ਹੋਵੇਂ ਨੇ ਦੁਨੀਆ ਸਿਆਣੀ ਉਸੇ ਨੂੰ ਇਹ ਚਾਹੁੰਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਚਾਰ ਟੱਕਿਆਂ ਦੀ ਖਾਤਰ ਕਤਲ ਚੱਕ ਰਹਿੰਦੇ ਨੇ ਚਾਰ ਟੱਕਿਆਂ ਦੀ ਖਾਤਰ ਕਤਲ ਚੱਕ ਰਹਿੰਦੇ ਨੇ ਉਹ ਮੁਸਲਿਮ ਦੇ ਸ਼ਾਨ ਚ ਐਂਤਾ ਨੀ ਠਾਂਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਕਈ ਛੱਪਰ ਦੀ ਛਾਂ ਤੇ ਵੀ ਸੁੱਖਾਂ ਦੇ ਸਮਝਦੇ ਨੇ ਕਈ ਛੱਪਰ ਦੀ ਛਾਂ ਤੇ ਵੀ ਸੁੱਖਾਂ ਦੇ ਸਮਝਦੇ ਨੇ ਕਈ ਏਸੀ ਤੇ ਬਾਂਧਦੇ ਨੇ ਤੇ ਗਰਮੀ ਏ ਖਾਂਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਕਈ ਖਾ ਕੇ ਪਰੂਥੀ ਵੀ ਸ਼ੁਕਰ ਕਰੇਂਦੇ ਨੇ ਕਈ ਖਾ ਕੇ ਪਰੂਥੀ ਵੀ ਸ਼ੁਕਰ ਕਰੇਂਦੇ ਨੇ ਕਈ ਸੱਤ ਖਾਣੇ ਖਾਂਦੇ ਨੇ ਤੇ ਭੁੱਖ ਵੀ ਨੀ ਲਾਂਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਕਈ ਨੂੰ ਡਾਜ ਟੋਇਟਾ ਕਰੋਲਾ ਮਿਲੀ ਕਈ ਨੂੰ ਡਾਜ ਟੋਇਟਾ ਕਰੋਲਾ ਮਿਲੀ ਕਈ ਗੁਰਬਤ ਦੀ ਮਾਰੀ ਕੁਆਰੀ ਏ ਬਾਂਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਆਖਰੀ ਸ਼ੇਰ ਸਿੰਘ ਕਿ ਸੀਟ ਪਿਛਲੀ ਤੇ ਬਹਿ ਕੇ ਪਿਓ ਖੁਸ਼ ਹੁੰਦਾ ਸੀਟ ਪਿਛਲੀ ਤੇ ਬਹਿ ਕੇ ਪਿਓ ਖੁਸ਼ ਹੁੰਦਾ ਦੀ ਲਾ ਕੇ ਦੁਪੱਟਾ ਹੈ ਮੋਟਰ ਚਲਾਉਂਦੀ ਜ਼ਮਾਨੇ ਦੀ ਮੈਨੂੰ ਸਮਝ ਕਈ ਨਹੀਂ ਆਂਦੀ ਜਿਹੜੇ ਦੀ ਲੋਕਾਂ ਨੂੰ ਗੱਲ ਸੁਣੀ ਬੱਤੀ ਸਾਹਿਬ ਆਏ ਖੜੋਤਾਂ ਤੇ ਆਏ ਸਲੂਟ ਨੇ ਬਈ ਮਜ਼ਾ ਆ ਗਿਆ ਯਕੀਨ ਕਰੋ ਵੀ ਬੜਾ ਮਜ਼ਾ ਆ ਗਿਆ ਅੱਜ ਦੇ ਦੌਰ ਦੀ ਬੜੀ ਓਰੀਜਨਲ ਗੱਲ ਜੀ ਸੱਚੀ ਸਿਆਣੀ ਗੱਲ ਸਾਈਂ ਕੀ ਬਾਤ ਹਾਂ ਬਿਲਕੁਲ ਹੁੰਦਾ ਕੰਮ ਵੀ ਨਹੀਂ ਤੇ ਗੱਤਿਆ ਪਿੰਨਣਾ ਵੀ ਕਿਸੇ ਨਹੀਂ ਹੁੰਦਾ ਕੰਮ ਵੀ ਨਹੀਂ ਤੇ ਗਤਣਾ ਪਿੰਨਿਆ ਵੀ ਕਿਸੇ ਨਹੀਂ ਪਿੰਨਣ ਜਿਹੜੇ ਦਰ ਤੇ ਵਹਿਣਾ ਹੈ ਛੱਲਾ ਬੱਚੇ ਜਿੰਨੀ ਖੈਰ ਗੱਤ ਕਰਕੇ ਸਦਾ ਬੂਹਾ ਜ਼ੋਰ ਦੇ ਨਾਲ ਖੜਕਾਉਣਾ ਹੈ ਉਹਨੇ ਕੱਛ ਵਿੱਚ ਵੇਖ ਜਮੀਲ ਪੀਨਣ ਵਾਲੀ ਅੱਗੋਂ ਇਹੋ ਕੁਝ ਮੈਨੂੰ ਫਰਮਾਉਣਾ ਹੈ ਪਰ ਵਗ ਜਾ ਪੀਨਿਆ ਮੁੜ ਕਦੀਆਂ ਵੀ ਅਸੀਂ ਆਟਾ ਹਜੇ ਪਿਆਉਣਾ ਕਿ ਇੱਕ ਸਰਦੀਆਂ ਦਾ ਮੌਸਮ ਹੈ ਜੀ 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 ਤੇ ਇੱਕ ਜੱਟ ਪਾਣੀ ਲਈ ਵਧਾਈ ਹਾਂ ਨਾਲ ਇੱਕ ਫਕੀਰ ਗੁਜ਼ਰਿਆ ਤੇ ਕਾਸੇ ਦੇ ਵਿੱਚ ਕਾਫੀ ਸਾਰੇ ਪੈਸੇ ਰੱਖੀ ਵਧਾਈ ਜਿਸ ਟਾਈਮ ਉਸ ਜੱਟ ਦੀ ਨਿਗਾਹ ਪਈ ਨਾ ਪੈਸੇ ਤੇ ਉਸ ਕਈ ਬੁਕਾ ਸੱਟੀ ਉਸ ਕਿ ਯਾਰ ਮਿਹਨਤ ਸਕਰੇ ਨੇ ਸਰਦੀ ਚ ਸਮਰਦੇ ਕਪਾਈ ਆਉਂਦੀ ਹੈ ਜਿਹੜੀ ਸੁੰਡੀ ਖਾ ਦਿੰਦੀ ਇਸ ਤੋਂ ਚੰਗਾ ਬੰਦਾ ਪਿੰਨ ਕੇ ਖਾ ਲਵੇ ਆਉਂਦਾ ਕੋਈ ਨਾ ਬਿਲਕੁਲ ਸਵੇਰ ਦੇ ਟਾਈਮ ਤੇ ਉੱਠਿਆ ਉਸ ਕਸ਼ਕੋਲ ਚਾ ਕੇ ਦਰਵਾਜ਼ੇ ਤੇ ਗਈ ਪਿੰਨਣ ਦਾ ਵੱਲ ਤਾਂ ਆਉਂਦਾ ਨਾ ਸਵੰਜ ਸੋਟੀ ਮਾਰੀ ਉਸ ਅੰਦਰੋਂ ਮਾਈ ਬਹਿ ਨਿਕਲੀ ਉਸ ਕਿ ਭਾਈ ਕੀ ਆਦੇ ਅਖੇ ਖਰਾਇਤ ਲਾਵਣ ਆਇਆ ਹੋਰ ਤੇਰਾ ਮੂੰਹ ਵੇਖਣ ਮਾਈ ਗਈ ਉਸ ਪਲੇਟ ਆਟੇ ਦੇ ਲਈ ਉਸ ਕਿ ਲੰਮੀਆਂ ਫਕੀਰ ਆਟੇ ਯਗੂ ਕਵੜੀ ਕਿਆ ਦੇਖੇ ਮਾਰ ਚ ਸੜਿਆ ਤਾਂ ਮੂੰਹ ਸੜ ਭਾਈ ਨਫਸੀਆਤ ਦੀ ਗੱਲ ਮੈਂ ਮਜ਼ਾਕ ਦੀ ਗੱਲ ਨਹੀਂ ਕਰਦਾ ਪੀ ਇਸ ਤਖਾਇਲ ਤੇ ਤੁਹਾਡੇ ਲਿਖੇ ਕਿ ਕੋਈ ਕੰਮ ਹੈ ਉਹ ਸਿੱਖਣ ਨਾ ਲੈਂਦੇ ਪਹਿਲਾ ਸਬਾ ਕੇ ਯਾਰ ਫਕੀਰੀ ਦਾ ਲੀੜੇ ਪਾਟੇ ਹੋਏ ਪਾਵਣੇ ਪਾਉਂਦੇ ਪਹਿਲਾ ਸਬਾ ਕੇ ਯਾਰ ਫਕੀਰੀ ਦਾ ਲੀੜੇ ਪਾਟੇ ਹੋਏ ਪਾਵਣੇ ਪਾਉਂਦੇ ਨੇ ਕਦੀ ਕਹੀਂ ਜਾਤੇ ਦੇਰੇ ਪੱਟ ਕੇ ਲਾਵਣੇ ਪਾਉਂਦੇ ਨੇ ਕੋਈ ਹੱਸ ਕੇ ਬੁਲਾਏ ਕੋਈ ਝਿਣਕ ਦੇਵੇ ਸਾਰੇ ਦਰਦ ਪਚਾਵਣੇ ਪਾਉਂਦੇ ਨੇ ਇਹ ਪਿੰਨਣ ਸ਼ਰੀਫ ਕੋਈ ਸੌਖਾ ਨਹੀਂ ਪਹਿਲਾ ਬੋਲ ਪਕਾਵਣੇ ਸਾਹਮਣੇ ਬਹੁਤ ਤੇਰਾ ਰਜ ਰਜ ਕੇ ਦੀਦਾਰ ਕਰਾਂ ਆ ਚੰਨ ਮਾਹੀ ਮੇਰੇ ਸਾਹਮਣੇ ਬਹੁਤ ਤੇਰਾ ਰਜ ਰਜ ਕੇ ਦੀਦਾਰ ਕਰਾਂ ਪਾ ਅੱਖੀਆਂ ਤੇਰੀਆਂ ਅੱਖੀਆਂ ਵਿੱਚ ਹਰ ਜਜ਼ਬੇ ਦਾ ਇਜ਼ਹਾਰ ਕਰਾਂ
ਤੂੰ ਹੁਕਮ ਕਰੇ ਮੈਂ ਜੀ ਆਖਾਂ, ਤੂੰ ਹੁਕਮ ਕਰੇ ਮੈਂ ਜੀ ਆਖਾਂ, ਤੇਰੀ ਹਰ ਗੱਲ ਤੇ ਇਤਬਾਰ ਕਰਾਂ, ਤੇਰੇ ਲੇਖ ਦਾ ਨੇਕ ਸਿਤਾਰਾ ਬਣ ਕੇ ਸਾਰੀ ਜ਼ਿੰਦਗੀ ਤੈਨੂੰ ਪਿਆਰ। ਕੁੜੇ ਖਾਬ ਵਿਖਾ ਕੇ ਅੱਖੀਆਂ ਨੂੰ ਸਾਰੀ ਉਮਰ ਖੁਆਰ ਕਰੇਂਦੇ ਭਨ ਸਿਮਰਨ ਦਿਲ ਜੇ ਸ਼ੀਸ਼ੇ ਨੂੰ, ਭਨ ਸਿਮਰਨ ਦਿਲ ਜੇ ਸ਼ੀਸ਼ੇ ਨੂੰ ਚਾ ਟੋਟੇ ਚਾਰ ਕਰੇਂਦੇ ਉਹ ਸਿੱਧੀ ਗੱਲ ਹੈ ਪਿਆਰ ਦਾ ਨਾਂ ਲੈ ਕੇ ਵਧੇ ਲੋਕ ਵਪਾਰ ਕਰੇ। ਕੁਝ ਜੁਮਲੇ ਤੇਰੇ ਫੁੱਟਣ ਦੇ ਲਿਖਦਾ, ਕੁਝ ਮਾਤਮ ਹਿੰਨ ਤਨਹਾਈ ਦੇ। ਕੁਝ ਜੁਮਲੇ ਤੇਰੇ ਫੁੱਟਣ ਦੇ ਲਿਖਦਾ, ਕੁਝ ਮਾਤਮ ਹਿੰਨ ਤਨਹਾਈ ਦੇ, ਹਿੰਨ ਵਹਿਣ ਤੇ ਸੌ ਗੁਣਾ ਲਫ਼ਜ਼ਾਂ ਦੇ, ਜਿਹੜੇ ਬੋਲੇ ਨੀ ਬੇਪਰਵਾਹੀ ਦੇ। ਆਈਆਂ ਡਾਕਰਾਂ ਕੂਕਾਂ ਨਾਲ ਮੁਕਾਣੀ, ਅਰਮਾਨ ਇਨ ਸੰਗਤ ਮੁਕਾਈ ਦੇ, ਬਰਬਾਦ ਸ਼ਰੀਫ ਨੂੰ ਕਰ ਗਏ ਹਨ ਵਾਹ ਫੈਸਲੇ ਹਾਤਮ ਤਾਈ ਦੇ। ਜ਼ਖਮੀ ਸਾਹਿਬ ਸਾਡੇ ਕੋਲ ਬੈਠੇ ਨੇ, ਜਾਣ ਨਹੀਂ ਅਸੀਂ ਦੇ। ਸਹੀ ਗੱਲ, ਹਾਂਜੀ, ਅੱਜ ਦੇ ਦੌਰ ਦੇ ਉੱਤੇ ਸਾਨੂੰ ਇਹ ਗੱਲ ਸੁਣਾ ਕੇ ਨਿੱਤੂ ਸਾਹਿਬ ਹੀ ਬੈਠੇ ਨੇ ਇਧਰੋਂ ਜੀ। ਬਿਸਮਿਲ੍ਲਾ, ਜੁਗਨੀ ਸਾਹਿਬ ਸ਼ਰੀਫ ਸਾਹਿਬ ਕਿ ਤੁਸੀਂ ਸ਼ਾਇਰੀ ਸੁਣਾਈਏ ਤੇ ਇੱਕ ਇਹ ਦੋੜਾ ਮੇਰਾ ਵੀ ਜ਼ਰਾ ਤਵੱਜੋ ਨਾਲ ਸੁਣਨਾ ਕਿ ਦੋ ਪੰਛੀ ਸਿੱਖ ਦੀ ਸ਼ਾਖ ਉੱਤੇ ਲੱਗਾ ਤੀਰ ਤੇ ਬਹਿ ਨਾ ਸਕੇ। ਦੋ ਪੰਛੀ ਸਿੱਖ ਦੀ ਸ਼ਾਖ ਉੱਤੇ ਲੱਗਾ ਤੀਰ ਤੇ ਬਹਿ ਨਾ ਸਕੇ, ਇੱਕ ਦੂਏ ਦੀ ਪੀੜ ਤੇ ਰੋਂਦੇ ਰਹੇ, ਮਰ ਗਏ ਪਰ ਸਹਿ ਨਾ ਸਕੇ। ਉਹਨਾਂ ਦੋਵਾਂ ਦੀ ਆਸ ਤੇ ਚੜੇ ਹੋਏ ਦੇ, ਉਹਨਾਂ ਦੋਵਾਂ ਦੀ ਆਸ ਤੇ ਚੜੇ ਹੋਏ ਦੇ, ਅਫਸੋਸ ਚ ਲੈ ਨਾ ਸਕੇ, ਅਰਮਾਨ ਤੂੰ ਸਿਮਰਨ ਨੈਣ ਮੇਰੇ, ਦੋਵੇਂ ਰੋ ਪੈ ਰਹਿ ਨਾ ਸਕੇ। ਸੱਚੀ ਪੁੱਛਦੇ ਹੋ ਇਸ ਦੌਰ ਦੇ ਵਿੱਚ ਮਜ਼ਾ ਪਿਆਰ ਦਾ ਚੱਖਣ ਗੁਨਾ ਹੈ, ਬਾਹਰੋਂ ਸਾਫ ਤੇ ਅੰਦਰ ਦੇ ਕਾਲੇ ਨੂੰ ਅੱਖ ਭਰ ਕੇ ਤੱਕਣ ਗੁਨਾ ਹੈ, ਲੋੜ ਪਵਨ ਸ਼ਰੀਫ ਦੀ ਅੱਖੀਆਂ ਚੋਂ ਹੰਝੂਆਂ ਨੂੰ ਡੱਕਣ ਗੁਨਾ ਹੈ, ਜਿਹੜਾ ਹਰ ਦੇ ਹੱਥ ਤੂੰ ਚੋਗ ਚੁਗੇ ਉਸ ਬਾਗ ਨੂੰ ਰੱਖਣ ਗੁਨਾ ਹੈ। ਸਿਮਰਨ ਇੱਕ ਮਿੰਟ ਖੜੋ ਜਾ, ਮੈਂ ਸਦਕੇ ਜਾਵਾਂ। ਕੀ ਬਾਤ, ਕੀ ਬਾਤ ਡਾਕਟਰ ਸਾਹਿਬ, ਗੁਲਫਾਮ ਸਾਹਿਬ ਸਦਕੇ ਹੀ ਜਾਣਾ ਪਰ ਕਿਸੇ ਦੇ ਕੰਮ ਨਾ ਆਣਾ। ਗੱਲ ਸੁਣੋ ਸ਼ਰੀਫ ਸਾਹਿਬ ਕਿ ਨਵਿਆਂ ਦੀ ਸੋਹਬਤ ਰਾਸ ਆਵੀ ਸਦਾ ਵੇ ਸਜਣਾ ਦੇ ਵਸੇ, ਨਵਿਆਂ ਦੀ ਸੋਹਬਤ ਰਾਸ ਆਵੀ ਸਦਾ ਵੇ ਸਜਣਾ ਦੇ ਵਸੇ, ਤੇ ਸੱਜਣ ਦੀ ਜ਼ਾਤ ਨਾ ਦੁੱਖ ਵੇਖੇ ਵਦਾ ਸਾਰੀ ਜ਼ਿੰਦਗੀ ਹੱਸੇ, ਤੇਰੀ ਯਾਦ ਏ ਆਸਰਾ ਦੁਖੀਆਂ ਦਾ, ਤੇਰੀ ਯਾਦ ਏ ਆਸਰਾ ਦੁਖੀਆਂ ਦਾ, ਮੈਥੋਂ ਇਹ ਅਖਤਿਆਰ ਨਾ ਖੱਸੇ, ਬਾਕੀ ਜਾਨ ਵੀ ਸਾਡੀ ਹਾਜ਼ਰ ਏ, ਬੜੇ ਲੋੜ ਤੋਂ ਸਿਮਰਨ ਦੇ। ਕਿਵੇਂ ਨਾਲ ਸ਼ਰੀਫ ਤੇ ਲੜਿਆ ਹੈ, ਕਿਵੇਂ ਨਾਲ ਸ਼ਰੀਫ ਤੇ ਲੜਿਆ ਹੈ, ਤੈਨੂੰ ਸਿਮਰਨ ਸਬਕ ਸਿਖਾਊ ਅਮ ਸੂਈ ਅਟਕਾਊ ਅਮ, ਇੱਕ ਹੱਥ ਚ ਬੋਤਲ ਵਿਸਕੀ ਦੀ, ਦੂਜੇ ਹੱਥ ਚ ਪਿਸਟਲ ਚਾਊ ਅਮ ਘਰ ਤੇ ਰਿਆਊ ਅਮ। ਮੈਂ ਦਰਖਾਸਤ ਕਰਨਾ ਮੋਹਤਰਮ ਜਨਾਬ ਜ਼ਖਮੀ ਸਾਹਿਬ ਨੂੰ ਕਿ ਲੈਟ ਬੰਦ ਕਰ ਦੇ। ਤੁਸਾਂ ਕੱਲ ਤੱਕ ਰੋ ਕੇ ਆਦੇ ਹੈ ਸਾਨੂੰ ਸਿਮਰਨ ਤੁਹਾਡੇ ਨਾਲ ਪਿਆਰੇ, ਤੁਸਾਂ ਕੱਲ ਤੱਕ ਰੋ ਕੇ ਆਦੇ ਹੈ ਸਾਨੂੰ ਸਿਮਰਨ ਤੁਹਾਡੇ ਨਾਲ ਪਿਆਰੇ, ਅਸਾਂ ਵੇਖ ਕੇ ਤੁਹਾਡੀ ਮਜਬੂਰੀ ਨੂੰ ਅਸਾਂ ਕੀਤਾ ਹਾਈ ਇਕਰਾਰੇ, ਤੁਹਾਡੇ ਲੜ ਲੱਗਿਆ ਸਾਨੂੰ ਇਲਮ ਹੋਇਆ, ਤੁਹਾਡੇ ਲੜ ਲੱਗਿਆ ਸਾਨੂੰ ਇਲਮ ਹੋਇਆ, ਤੁਸਾਂ ਮਤਲਬ ਦੇ ਹੈ ਯਾਰੇ, ਸਾਨੂੰ ਉਲਟੇ ਰਾਹ ਤੇ ਲਾ ਕੇ ਅੱਜ ਬਣੇ ਵਧਿਓ ਚੰਨ ਸਚਿਆਰ। ਡਾਕਟਰ ਸਾਹਿਬ ਇੱਕ ਦੋੜਾ ਮੈਨੂੰ ਯਾਦ ਆ ਗਈ,
اور کافی دوستوں دی فرمائش بھی ہے، کل بندہ ایک لگے اس رات میرے سجن علی سگوی ٹورا، کل بندہ ایک لگے اس رات میرے سجن علی سگوی ٹورا، میرے دل دیاں تار حویلیاں وچ خوشیاں دا مچ گیا شورا، تے میں بھی رلکدا ہویا اتھے ونج بیٹھا جتھوں راہ دا مڑدا موڑا، آیا کول شریف پکی ستھر بچھائے چاہ بندہ او نہ اے کوئی ہور۔ میں تا تواڈے نال رسائی کرن دی کوشش کردی پئی ہاں تے میرا آخری دوڑا ہے، تے اجازت منگ سا اس بعد اگر تواڈا دل کرے تے رسائیاں کر لوے، نہیں تے انکار انکار انکار۔ خود ساملیاں تے ساملے رنگ دے بندے لگ دے ڈھیر پیارے، خود ساملیاں خود ساملیاں تے ساملے گلابی ہیں، او ساملے نے تسی کالے ہو کالے ہو، خود ساملیاں گلبان صاحب خود ساملیاں تے ساملے رنگ دے بندے لگ دے ڈھیر۔